शूट कर मैं कर लूँ सर हेलो जी माया हैगा लॉर्ड कुरबान हुसैन अज बड़ी चंगी गल कि मेरे इतने 11 साल होए नूं आए ने अज पहली दफा मैं पंजाबी गल कर लगा बड़ी चंगी कैफियत होंदी है फीलिंग होंदियां ने जदों अपणियां दे विच बैठीए अपने असी जिन्हें है ना बहुत सारी चीजा सू आपस मना एक जबान हैगी एक साड़ी रंगत हैगी एक साड़ी सकाफत हैगी साड़ी कल्चर है असी फिर सारे रब को मना रहे तुम रब को जो मर्जी कह लो मैं अल्लाह कहना तुम जो कवे दूसरा कोई कवे गुरु कर हाँ जो कर कहना कह लो है तो एक ही है तो यह भी सानू मनाउंदी है चीज साढ़े दिन जी मेरी बिलीव हैगी इस्लाम ते मुसलमान दो अलग अलग चीजा ने इस्लाम की कहना जरूरी नहीं सारे मुसलमान ओहदे ते अमल करते हो लेकिन जिहड़ी चीज मैं बिलीव करदा साढ़े बचपन तो सिखाई गई माँ बाप ने सिखाई स्कूल टीचर सिखाई मस्जिद मौलवी ने सिखाई तुहाडे च कोई उच्चा नीवा नहीं है असि सारे रब ने बराबर चले कीते अगों केड़ा केड़ी गली बन गया केड़ा केड़ी इत्थे चला गया किथे चला गया किसे कोई दरख्त ते चढ़ गया कोई समुंदर चला गया लेकिन रब ने इक्को जिहा पैदा कीता असि सारे उस रब दे पैदा कीते होए आ और अपने अपने तरीके नाल असि उहनूं मान रहे और मेरे जिंदगी च कदी ऐसा मौका नहीं आया और ना रब कदे कि आवे कि मैं किसी को इस वास्ते किसी के नफरत करना शुरू कर दिया अल्लाह ने करे कि रंग मेरा डट अलग हैगा या कोई बिलीव उसकी अलग हैगी है या कोई जुबान को होर बोलता क्यों रब ने सारे एक बार पैदा किया तो मैं कौन होना भी मैं भी तो रब के पैदा किए कोई इटा गल लिहाजा मैं बड़ी खुशी हुई है बाबा जी ने मैं जब दसिया कि इतने गुरु रविदास और मनण वाले आते आना चाहते हैं और 108 अमर शहीद संत रमन जी
ਬਣਾਉਣੀ ਹੈਗੀ ਹੈ। ਅਗਰਚੇ ਮੈਂ ਸੋਰੀ ਹੈਗਾ ਕਿ ਮੈਨੂੰ ਪ੍ਰੋਨਾਉਂਸੀਏਸ਼ਨ ਠੀਕ ਨਹੀਂ ਹੈਗੀ ਜਾਂ ਮੈਨੂੰ ਇੰਨਾ ਇਲਮ ਨਹੀਂ ਹੈਗਾ ਇਹਦੇ ਬਾਰੇ, ਲੇਕਿਨ ਇਹ ਹੈ ਕਿ ਆਈ ਰਿਸਪੈਕਟ ਯੂ ਆਲ ਵੈਰੀ ਵੈਲ, ਵਾਰਮ ਵੈਲਕਮ ਟੂ ਦੀ ਹਾਊਸ ਆਫ ਲੋਰਡਸ। ਮੇਰੇ ਨਾਲ ਲੋਰਡ ਸਾਹਿਬ ਬੈਠੇ ਹੈਗੇ ਨੇ, ਸਾਡੇ ਵਿੱਚ ਵੀ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਇਹ ਲੋਰਡ ਬਣੇ ਨਾ, ਮੈਂ ਕਿਹਾ ਯਾਰ ਹੋਰ ਪੰਜਾਬੀ ਸਪੀਕਰ ਆ ਗਿਆ। ਤੇ ਬਹਰਹਾਲ ਮੈਂ ਜ਼ਿਆਦਾ ਟਾਈਮ ਆਪਣਾ ਨਹੀਂ ਲਵਾਂਗਾ। ਤੇ ਲੋਰਡ ਸਾਹਿਬ ਕਹਿੰਦੇ ਸੀਗੇ ਕਿ ਇਹਨਾਂ ਨੇ ਜਾਣਾ ਵੀ ਹੈਗਾ, ਲੇਕਿਨ ਇਹ ਮੈਨੂੰ ਦੱਸ ਦੇਣਗੇ ਜਦੋਂ ਇਹਨਾਂ ਨੇ ਜਾਣਾ ਹੋਇਆ, ਉਸ ਤੋਂ ਪਹਿਲਾਂ ਅਸੀਂ ਜ਼ਰੂਰ ਇਹਨਾਂ ਨੂੰ ਸੁਣਾਂਗੇ। ਤੇ ਤੁਸੀਂ ਥੋੜ੍ਹੇ ਜਿਹੇ ਹੈਗੇ ਨਾ ਇੱਥੇ, ਚਲੋ ਠੀਕ ਪਤਾ ਜੀ, ਅਸੀਂ ਤੁਹਾਨੂੰ ਸੋਚਦੇ ਹਾਂ ਕਿ ਅੱਗੇ ਦੀ ਕਾਰਵਾਈ ਤੁਸੀਂ ਕਰੋਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਅਤੇ ਲੋਰਡਸ ਸਾਡੇ ਹੁਸੈਨ ਜੀ ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹਨਾਂ ਨੇ ਸਾਨੂੰ ਇਹ ਹਾਲ ਦਿੱਤਾ ਲੈ ਕੇ, ਅਤੇ ਭਮਰਾ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਮੇਰੇ ਵੱਡੇ ਵੀਰ, ਮੈਂ ਅੱਜ ਲੋਰਡ ਸਾਹਿਬ ਆ, ਅੱਜ ਤਾਂ ਬੈਠੇ ਲੋਰਡ ਹੀ ਰਹਿਣਾ ਪਊਗਾ, ਮੈਨੂੰ ਲੋਰਡ ਸਾਹਿਬ ਹੈ ਸਾਡੇ ਰੰਮੀ ਰੇਂਜੇ ਜੀ, ਮੇਰੇ ਵੱਡੇ ਵੀਰ ਆ, ਬਹੁਤ ਚਿਰ ਤੋਂ ਅਸੀਂ ਇੱਕ ਦੂਜੇ ਨੂੰ ਮਿਲਦੇ ਕਹਿੰਦੇ ਹਾਂ, ਬੜੇ ਪਿਆਰ ਵਾਲੇ ਆ, ਔਰ ਸਤਿਗੁਰੂ ਦਾਸ ਮਾਨ ਨੂੰ, ਬਾਬਾ ਸਾਹਿਬ ਦੇ ਜਿੰਨੇ ਵੀ ਅਸੀਂ ਪ੍ਰੋਗਰਾਮ ਕੀਤੇ ਉਹਨਾਂ ਦੇ ਵਿੱਚ ਹੀ ਸਾਡੇ ਨਾਲ ਆਏ ਆ। ਜਦੋਂ ਸੰਤ ਰਾਮਾਨੰਦ ਜੀ ਪਹਿਲੀ ਵਾਰੀ 2007 'ਚ ਆਏ ਸੀ, ਇਹਨਾਂ ਦੀ ਜਿਹੜੀ ਸਪੀਚ ਸੀ ਉਹ ਅੱਜ ਤੀਕਰ ਵੀ ਟੈਲੀਵਿਜ਼ਨ ਦੇ ਉੱਤੇ ਚੱਲਦੀ ਆ। ਇਹ ਇੱਕ ਮਾਰਵਲ ਸਪੀਚ ਸੀ ਜਿਹੜੀ ਇਹਨਾਂ ਨੇ ਕੀਤੀ ਸੀਗੀ, ਅਤੇ ਸਾਡੇ ਜੇ ਸਮਾਜ ਦੇ ਕਹੋਗੇ ਸਾਡੇ ਕੋਲ ਇਲਮ ਬਾਰੋਂ ਦੇ ਜਿਹੜੇ ਫਸਟ ਸਿਟੀਜ਼ਨ ਮੇਅਰ ਮਹਿੰਦਰ ਮਿੱਟਾ ਜੀ, ਉਹ ਵੀ ਸਾਡੇ ਵਿੱਚ ਬਿਰਾਜਮਾਨ ਹੈ, ਔਰ ਸਾਡੀ ਕਮਿਊਨਿਟੀ ਦੀ ਆ ਪਹਿਲੀ ਲੇਡੀ ਆ ਜਿਹੜੀ ਇੱਥੇ ਮੇਅਰ ਬਣੀ ਆ। ਅਤੇ ਮੈਂ ਭਮਰਾ ਜੀ ਦਾ ਧੰਨਵਾਦ ਕਰੂੰਗਾ ਜਿਹਨਾਂ ਨੇ ਸਾਨੂੰ ਇਹ ਬਹੁਤ ਹੀ ਦੌੜ ਭੱਜ ਕਰਕੇ ਦਿੱਤਾ। ਸਪੇਨ ਤੋਂ ਸਾਡੇ ਭੁੱਲਾ ਰਾਮ ਜੀ ਆਏ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਵਤਾਰ ਚੰਦ ਸੋਢੀ ਜੀ ਗਰੀਸ ਤੋਂ ਆਏ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੁਰਜੀਤ ਰੱਤੂ ਜੀ ਹੋਲੈਂਡ ਤੋਂ ਆਏ ਆ, ਉਹਨਾਂ ਦਾ ਲੜਕਾ ਹਰਦੀਪ ਰੱਤੂ ਜੀ ਵੀ ਹੋਲੈਂਡ ਤੋਂ ਆਏ ਆ। ਏਕਤਾ ਟੀ ਵੀ ਵਾਲੇ ਆਏ ਆ, ਸਾਡੇ ਸਾਰੇ ਸਾਥੀ ਜਿੰਨੇ ਭਰਾ ਦਾ ਨਾਮ ਨਹੀਂ ਲੈਂਦਾ ਸਾਰਿਆਂ ਦਾ, ਅਤੇ ਨਾਲ ਦੀ ਨਾਲ ਸਾਡੇ ਜਿਹੜੇ ਰਾਮ ਟੇਕੇ ਜੀ ਜੋ ਮੁੰਬਈ ਤੋਂ ਆਏ ਆ, ਉਹ ਸਪੈਸ਼ਲ ਇਸੇ ਪ੍ਰੋਗਰਾਮ ਦੇ ਲਈ ਆਏ ਆ। ਅਤੇ ਮੈਂ ਲੋਰਡ ਰੰਮੀ ਰੰਜਿਤ ਜੀ ਤੋਂ ਪਹਿਲਾਂ, ਪ੍ਰੋਡਿਊਸਰ ਤੋਂ ਪਹਿਲਾਂ ਮੈਂ ਕਹੂੰਗਾ, ਜੇ ਕਿਸੇ ਨਮਸਕਾਰ ਕਰਨਾ ਚਾਹੁੰਦਾ ਸੰਤਾਂ ਨੂੰ ਜਾਂ ਮਤਵਾਣੀ ਨੂੰ, ਤਾਂ ਨਮਸਕਾਰ ਕਰ ਸਕਦੇ ਆ, ਕੁਆਇਟਲੀ ਪਲੀਜ਼, ਹੈ ਠੀਕ ਹੈ। ਅਤੇ ਬਾਕੀ ਉਸ ਤੋਂ ਬਾਅਦ ਭਮਰਾ ਜੀ ਤੁਸੀਂ ਦੱਸ ਦੁੱਖੀ ਹੋ। ਥੈਂਕ ਯੂ ਸੋ ਮਚ। I'm sorry, I'm going to have to speak English. I hope everybody can understand English. So, Jai Gurudev, Jai Ki. So, my privilege to introduce our next very extremely learned speaker, the Lord Ranjitji. As you know, he is a stalwart. He is a pillar of our Punjabi community here in the UK, from India. And I would like to request the Lord Ranjit Sahib to ਆਪਣਾ ਉਹ ਭਾਸ਼ਣ ਸੰਬੋਧਨ ਕਰਨ ਸਾਰਿਆਂ ਨੂੰ, ਅਤੇ ਟੋਕ ਅਬਾਊਟ ਲਿਟਲ ਬਿਟ ਅਬਾਊਟ ਹਿਸ ਬੈਕਗਰਾਊਂਡ ਐਂਡ ਹਿਸ ਵੈਰੀ ਚੈਲੇਂਜਿੰਗ ਟਾਈਮ ਦੈਟ ਹੀ ਹੈਡ ਹੇਅਰ ਇਨ ਯੂ ਕੇ ਐਂਡ ਆਲ ਦ ਮੇਜਰ ਅਕੰਪਲਿਸ਼ਮੈਂਟਸ ਦੈਟ ਹੀ ਅਚੀਵ ਸੋ ਆਈਡ ਲਾਈਕ ਟੂ ਰਿਕੁਐਸਟ ਯੂਰ ਲੋਰਡ ਟੂ ਪਲੀਜ਼ ਇਨਲਾਈਟਨ ਦ ਆਡੀਅੰਸ। ਲੋਰਡ ਹੁਸੈਨ, ਵੀ ਆਰ ਵੈਰੀ ਗ੍ਰੇਟਫੁਲ ਫੋਰ ਯੂਰ ਫੈਸਿਲੀਟੇਟਿੰਗ ਦਿਸ ਮੀਟਿੰਗ ਐਂਡ ਦੇਖੋ ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਣ, ਅਸੀਂ ਸਾਰੇ ਇੱਕ ਹੀ ਹੈਗੇ, ਜੋ ਕਿਸੇ ਨੇ ਡਿਵਾਈਡ ਕੀਤਾ ਤਾਂ ਕਿਸੇ ਇਨਸਾਨ ਨੇ ਕੀਤਾ, ਪਰਮਾਤਮਾ ਨੇ ਸਾਨੂੰ ਇੱਕ ਬਣਾ ਕੇ ਭੇਜਿਆ, ਇੱਕੋ ਜਿਹੀ ਸ਼ਕਲ ਦਿੱਤੀ ਹੈ, ਇੱਕੋ ਜਿਹੇ ਹੱਥ ਪੈਰ ਨੂੰ, ਸਭ ਕੁਝ ਇੱਕੋ ਚੀਜ਼ ਹੈ, ਇਹ ਇਨਸਾਨ ਨੇ ਅੱਗੋਂ ਡਿਵਾਈਡ ਕੀਤਾ। ਧਰਮ ਨੂੰ ਯੂਜ ਕਰਕੇ ਬੰਦਿਆਂ ਨੂੰ ਡਿਵਾਈਡ ਕਰਨਾ ਸਭ ਤੋਂ ਘਟੀਆ ਗੱਲ ਹੈ, ਕਿਉਂਕਿ ਸਾਨੂੰ ਜੋੜਨਾ ਚਾਹੀਦਾ, ਧਰਮ ਇੱਕ ਐਸੀ ਚੰਗੀ ਚੀਜ਼ ਹੈ ਉਹਦੇ ਨਾਲ ਜੋੜਨਾ ਚਾਹੀਦਾ। ਮੈਂ ਸਭ ਤੋਂ ਪਹਿਲੇ ਸ਼ੁਕਰਗੁਜ਼ਾਰ ਧੰਨਵਾਦ ਕਰਨਾ ਚਾਹੁੰਦਾ ਰਮੇਸ਼ ਕਲੇਰ ਜੀ ਦਾ, ਜਿਹਨਾਂ ਦੀ ਕਮਿਟਮੈਂਟ, ਜਿਹਨਾਂ ਦੀ ਡੈਡੀਕੇਸ਼ਨ, ਜਿਹਨਾਂ ਦਾ ਹਾਰਡਵਰਕ, ਇਹ ਇਤਨਾ ਆਪਣੀ ਕਮਿਊਨਿਟੀ ਕੌਮ ਦੇ ਵਾਸਤੇ ਇੰਨਾ ਪੈਸ਼ਨੇਟ ਹੈਗੇ। ਮਨੀ ਨੋ ਓਬਜੈਕਟ, ਟਾਈਮ ਨੋ ਓਬਜੈਕਟ, ਇਹ ਆਪਣੇ ਕਮਿਊਨਿਟੀ ਵਾਸਤੇ ਹਮੇਸ਼ਾ ਖੜ੍ਹੇ ਨੇ। ਅਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਪਰਮਾਤਮਾ, ਜੈ ਗੁਰੂਦੇਵ, ਗੁਰੂਦੇਵ ਜੀ, ਗੁਰੂ ਰਵਿਦਾਸ ਜੀ, ਇਹਨਾਂ ਦੇ ਉੱਤੇ ਹੱਥ ਰੱਖਣ, ਮਿਹਰ ਕਰਨ, ਅਤੇ ਇਹ ਹੋਰ ਵੀ ਕੌਮ ਦੀ ਸੇਵਾ ਕਰ ਸਕਣ ਜਿਸ ਤਰ੍ਹਾਂ ਇਹ ਕਰ ਰਹੇ ਨੇ। ਜਦੋਂ ਵੀ ਮੈਨੂੰ ਕਹਿੰਦਾ, ਮੈਂ ਦੇਖੋ ਮੇਰੀ ਹੈਗੀ ਇੱਕ ਹੋਰ ਅਟੈਚਮੈਂਟ ਹੈਗੀ ਪ੍ਰਾਈਮ ਮਿਨਿਸਟਰ ਦੀ, ਸਾਡੀ ਸਮਰ ਪਾਰਟੀ ਹੈਗੀ, ਮੈਂ ਵਾਈਫ ਵੀ ਮੇਰੀ ਜਾ ਰਹੀ ਹੈ, ਮੈਂ ਕਹਿੰਦੀ ਮੈਂ ਇੱਥੋਂ ਹੋ ਕੇ ਜਾਵਾਂਗਾ, ਕਿ ਤੁਹਾਡੀ ਸੰਗਤਾਂ ਦੀਆਂ ਬਲੈਸਿੰਗ ਬਹੁਤ ਇੰਪੋਰਟੈਂਟ ਹੁੰਦੀ ਹੈ, ਕਿ ਸਾਨੂੰ ਤਾਂ ਗੁਰੂ ਨੇ ਕਿਹਾ ਕਿ ਸੰਗਤ ਦੇ ਵਿੱਚ ਉਹ ਪਰਮਾਤਮਾ ਆਪ ਆ ਜਾਂਦਾ।
तो मैं इन्होंने बारे की करा सर, इन्ना दुख होया जो पता लग्या कि साढ़े इन्ने प्यारे संत रामानंद जी को इन्होंने टैररिस्ट ने वियाना दे विच शहीद किया। बड़े दुख की गल है कि वह किस तरह के बंदे जानवर हो गए जिन्हें एक संत को संत की लाइफ रही, संत ने किसी का कोई दुख नहीं, किसी को कोई नुकसान नहीं पहुँचाया, लोगों की सेवा की है या रब का नाम ले है जी, उन्हों शहीद करना ये बड़े घटिया बंदे ने। उन्हें अपने कौम ने भी बेइज्जती कराई, अपनी भी बेइज्जती कराई। तो अज असी इतने इकट्ठे हुए हैं, देखो गुरु नानक ने गुरु रविदास जी की बाणी को गुरु ग्रंथ साहिब में पाया। हर सिख गुरु रविदास जी की बाणी पढ़ता है रोज। कितने महान गुरु सीगे वो, सब तो पहले जिन्हें इक्वालिटी की आवाज़ उठाई कि दुनिया के बीच इक्वालिटी लियाने वास्ते उन्होंने सब तो पहले आवाज़ उठाई, जिदे करके असी सारे इकट्ठे है। एंड असी तुसी थोड़ी जी कम्यूनिटी है बड़ी हार्ड वर्किंग कम्यूनिटी है, बड़ी लॉयल कम्यूनिटी है। मैं सिर्फ एक रिक्वेस्ट करांगा, जिस तरह साढ़े भैन जी ने पॉलिटिक्स ज्वाइन की है, तुहानू सब नू ज्वाइन करनी चाहिए है, क्योंकि तुहाडे कोल जब तक डिसीजन मेकर नहीं ना तुसी बनदे, तुहाडी ताकत नहीं है। इस कंट्री दे विच बड़ी एक अच्छी कंट्री असीं आ गए हैं, इत्थे लॉ बने ने अगेंस्ट डिस्क्रिमिनेशन ऑफ एनी काइंड। इतने लॉ हैगा ना रेस रिलीजन जेंडर किसी तरीके ना तुहाडा कोई डिस्क्रिमिनेट नहीं कर सकता। इहदा फायदा उठाओ, पॉलिटिक्स आओ, अगे आओ पॉलिटिक्स इन डेमोक्रेसी एवरी वन इज इक्वल। मेरी भी वोट उन्नी है, मैं तो वोटर ने बंद ही करते जब भी लॉर्ड बने अभी वोट ही नहीं दे सकते है जी, झगड़े खत्म हो गए। सो वो पर तुहाडियां वोटां उन्नी पाप ताकत वाली है जिन्नी किसी इतने बिलियनर की वोट है। तो अपनी आवाज़ बनो। रमेश जी को बहुत ही मैं बधाई देना, जो इन्ना सोहना करके संतों को भी तुम आशीर्वाद ले रहे हो है जी, कि संतों ने तुम याद किया। देखो जो शहीद हो जाता वो कभी मरता नहीं, वो अमर हो जाता। अज असी याद कर रहे ना, पर कई बंदे जो है कोई याद नहीं करेगा, यहाँ अभी सारी जिंदगी तक याद करा, सारे तो बाद भी लोग याद करेंगे, क्योंकि यह है महानता शहीदा की। तो इस करके मैं इन्होंने बड़े प्यार की गल की है हुसैन साहब ने कि असी सारे इकट्ठे है कि इन्होंने देखो एक एज ए मुस्लिम ही एज बिकम ए रोल मॉडल जिन्होंने तुम्हें इतने बुक किया करना। मैं इतने है नहीं जी, मैं कर नहीं सकता, पर इन्होंने तुहाडे मौके से काम किया। दिस इज ट्रू इस्लाम, कंपैशन, केयरिंग, यू नो हेल्पिंग पीपल इज रियल रिलीजन है। तो मैं ज़्यादा टाइम नहीं लगता, अमरजीत सिंह जी का मैं की करा, इन्होंने जिनी तारीफ की जाए उन्नी थोड़ी है कि अमरजीत जी भी जिदा अपने रमेश प्रेम जी काम करते हैं विदाउट एनी प्रॉफिट, विदाउट एनी गेन, विदाउट एनी शो, कोई नाम वास्ते, ये चुप करके लगे रहते दिन रात। एक आयुर्वैदिक के बड़े कहते ना कमिटेड है कि आयुर्वैदिक वो स्टेटस मिलना चाहिए जिहड़ा हजारों साल पहले साड़ी कंट्री दे बीसी का, क्योंकि आयुर्वैदिक दुनिया हजारों साल तो अभी करते आ रहे हैं। ये अपना जो बिजनेसमैन है डॉक्टर ने वो किसी होर चीज़ को आ नहीं देंगे, क्योंकि उन्होंने पैसे उन्होंने अपने वेस्टर्न इंटरस्ट है। अमरजीत जी की एक बहुत वड्डी एक कंट्रीब्यूशन है कि वो आयुर्वैदिक को इतने पॉपुलर कर रहे हैं। और एक अज योगा का भी है, कल योगा का दिन है, तो जे तुम आ सकते हो स्वामीनारायण टैंपल नीचते दे विच आओ, उत्थे गवर्नमेंट ऑफ इंडिया के हाई कमीशन भी उत्थे अपना योगा का प्रोग्राम है। योगा जिहड़ी है एक बड़ी एक अच्छी एक्सरसाइज है जिहड़ी एक हिंदुस्तान ने दुनिया में एक गिफ्ट दी है। हजारों साल पुरानी एक आर्ट है टू मैनेज योर बॉडी, क्योंकि देखो की होंगे असी इतने दिन रात काम करते हैं, मेहनत करते हैं, बड़े स्ट्रैस बड़ी स्ट्रेन साढ़े होंगे, पर असी अपनी बॉडी की कई बार कदर नहीं करते। फिर योगा 15-20 मिनट लाओगे तो बॉडी तो माइंड ये फिर थोड़ा इकट्ठा हो जाता है और थोड़े ये बड़े फायदे होंगे। तो योगा वास्ते 10-15 मिनट भी कर लो ना, वो भी बहुत है। सो मैं ज़्यादा टाइम नहीं लगा अपनी और बिहाफ ऑफ माई विशेज और एंड माई सेल्फ, मैं थोड़ा सब को यही कहना कि साढ़े जो ये होया ये बड़ा गलत होया, पर असी इन्होंने कभी अपने दिनों चो बाहर नहीं कटा, हमेशा इन्हों सोचते इन बारे सोचते रहेंगे, इन्होंने हमेशा प्यार ना ही सोचा याद करा। सो साढ़े को इन्ने टेलेंट सिंगर भी बैठे हैं, इन्होंने देखो मेरे तो गाँव लिखता कभी सुन के इन्होंने मेरे से गाँव लिखता, क्योंकि जो मेरा फादर वॉज अगेंस्ट पार्टीशन ऑफ इंडिया, वो कहते थे ये ना करो, असी कट्ठे रहिए हजारों साल से कट्ठे रह रहे आ रहे हैं।
इंडिया विल बी सेपरेट जगह के वन मैन वन रूल जितने ज्यादा मुसलमान अच्छे मुसलमान ही गौरव ये हिंदू हिंदू इकट्ठे मिलकर कर वो पर अनफॉर्चुनेटली उस समय अंग्रेज आए ही साढ़े को वो डिवाइडर रूल में किंग सी गए उन्होंने फिर लोगों को कहता ले लो ले लो ले लो जो मर्जी ले लो फिर लोगों को चीज मिली है फॉर फ्री तो ले लो ले वो मेरा सारा काफ़ी नुकसान हुआ अज अभी सोने की चिड़िया सानू कहते इंडिया इंडिया को कहते सोने की चिड़िया इस करके अंग्रेज कहते जूल साढ़े को इन्ना पैसा लिया लिया कि इन्होंने घर बनाया हाँ जी तो साड़ी वो इन्होंने डिवाइड करके साड़ी ताकत को अदा करता है उत्थे भी डिवाइड करता सर इतने भी डिवाइड कर दिता इन्हों की देखो दिमाग देखना नहीं पर पीपल लाइक गुरबान सिंह लॉर्ड ही विल हेल्प अस गेट बैक टू वेयर वी यूज्ड टू बी प्यार मोहब्बत के लिए सारा सब कुछ इकट्ठा है खाना इकट्ठा है पाना ठीक है लैंग्वेज म्यूजिक हर चीज़ साड़ी इकट्ठी है देखो तुहाड़ा धर्म मेरा धर्म इहदा धर्म इट शुड नॉट बी ए कॉन्फ्लिक्ट मैं किसी यूनिवर्सिटी गया तुम किसी यूनिवर्सिटी गया असी सिविलाइज बंदे हैं सानू रिलीजन की इतनी जरूरत नहीं हैगी जिनी सानू टॉलरेंस की जरूरत है सानू तो सब कुछ क्यों रह गया मैंने पता है इतने असं लॉ एंड ऑर्डर है किसी को छेड़ नहीं सकते तो इस करके रिलीजन घट तो घट डिवाइन वास्ते ना यूज करो और यूज करो यूनाइट करो जय गुरुदेव हर गुरुदेव थैंक यू धन्यवाद साढ़े लॉर्ड रवि रेंजर जी बहुत बहुत धन्यवाद तुहाडा ते जिस तरह उन्होंने गल की रवि जी उन्होंने कई एक सौंग असं अच्छे सुनना चाहते हैं वो असं रिलीज करावे तो साढ़े को लॉर्ड्स अच्छ बैठे हैं तो असं उन्होंने जरूर जोड़ा सौंग है तो रिलीज करावे तो
ਗਿਆਨਾਂ ਵਿੱਚ ਜੋ ਹੋਇਆ ਉਹ ਕਦੀ ਸਾਨੂੰ ਨਾ ਮਨਜ਼ੂਰ ਰੱਬ ਦਾ ਰੂਪ ਇਲਾਹੀ ਕਿਉਂ ਕਰ ਦਿੱਤਾ ਸਾਥੋਂ ਦੂਰ ਬੱਚੀ ਮੈਨੂੰ ਸ਼ਰਦਾ ਦੇ ਸੰਗਤ ਫੁੱਲ ਚੜਾਉਂਦੀ ਆ ਸੰਤ ਰਾਮਾਨੰਦ ਜੀ ਯਾਦ ਤੁਹਾਡੀ ਪਲ ਪਲ ਆਉਂਦੀ ਆ ਸੰਤ ਰਾਮਾਨੰਦ ਜੀ ਯਾਦ ਤੁਹਾਡੀ ਪਲ ਪਲ ਆਉਂਦੀ ਆ ਵਿੱਚ ਲੰਡਨ ਪਾਰਲੀਆਮੈਂਟ ਸ਼ਹੀਦੀ ਦਿਵਸ ਮਨਾਉਂਦੇ ਆ ਰਮੇਸ਼ ਕਲੇਰ ਆਖੇ ਮੋਨਿਕਾ ਇੱਕ ਗੀਤ ਬਣਾਉਂਦੇ ਆ ਆਜ਼ਾਦ ਟੀਵੀ ਦੀ ਸੰਗਤ ਹਾਕਾਂ ਮਾਰ ਬੁਲਾਉਂਦੇ ਸੰਤ ਰਾਮਾਨੰਦ ਜੀ ਯਾਦ ਤੁਹਾਡੀ ਪਲ ਪਲ ਆਉਂਦੀ ਆ ਸੰਤ ਰਾਮਾਨੰਦ ਜੀ ਯਾਦ ਤੁਹਾਡੀ ਪਲ ਪਲ ਆਉਂਦੀ ਆ ਥੈਂਕ ਯੂ ਵੈਰੀ ਮੱਚ ਅਤੇ ਧੰਨਵਾਦ ਸਾਰਿਆਂ ਦਾ ਅਤੇ ਸਾਡੇ ਕੋਲ ਰਾਮਕ੍ਰਿਸ਼ਨ ਮਹਿਮੀ ਜੀ ਵੀ ਸਾਡੇ ਕੌਂਸਲਰ ਹੈ ਅਤੇ ਬਾਹਰ ਤੋਂ ਦੇ ਬਣੇ ਉਹਨਾਂ ਦਾ ਨਾਮ ਜੇ ਮੈਂ ਲੈ ਸਕਿਆ ਉਹ ਵੀ ਸਾਡੇ ਕੋਲ ਪਹੁੰਚਿਆ ਉਹਨਾਂ ਨੂੰ ਵੀ ਟਾਈਮ ਦਿੱਤਾ ਜਾਊਗਾ I know this is a little bit staggered, but you know, as the Lord bridges even us, I'm going to invite Lord Hussein to do the honor. I've known Ramesh for very many years, and I've never had this opportunity to speak from my heart. So, Tan Man Tan, Jiri Seva Ramesh Ji Kare Hai Gya, Guru Ramdas Sabhati, I've been following him for the last 10 years. ਇਹਨਾਂ ਨੇ ਮੈਨੂੰ ਆਪਣੇ ਬਹੁਤ ਕਲੋਸ ਰੱਖਿਆ ਹੈਗਾ ਇਹਨਾਂ ਨੂੰ ਪਤਾ ਨਹੀਂ ਮੇਰੇ ਵਿੱਚ ਇਹਨਾਂ ਨੂੰ ਕੀ ਦੱਸਿਆ ਜਾ ਕੀ ਮਿਲਦਾ ਹੈਗਾ ਪਰ ਆਮ ਰੀਲੀ ਗ੍ਰੇਟਫੁਲ ਐਂਡ ਥੈਂਕਫੁਲ ਦੈਟ ਹੀ ਕੀਪਸ ਮੀ ਵੈਰੀ ਕਲੋਸ ਟੂ ਹਿਸ ਹਾਰਟ ਅਤੇ ਅੱਜ ਮੈਂ ਆਪਣੇ ਵੱਲੋਂ ਜਿਹੜੇ ਆਪਣੇ ਪਾਸ ਲੋਰਡ ਸੰਬੋਧਨ ਅਤੇ ਵਰਸ਼ਿਪਫੁਲ ਮੈਂ ਇਹਨਾਂ ਨੂੰ ਰਿਕੁਐਸਟ ਕਰਨੀ ਹੈਗੀ ਆ ਕਿ ਸਾਡੇ ਸਾਰਿਆਂ ਵੱਲੋਂ ਆਪਣੇ ਸਾਰਿਆਂ ਵੱਲੋਂ ਕੈਨ ਵੀ ਜਸਟ ਹੈਵ ਸੋ ਮੈਂ ਇਹਨਾਂ ਨੂੰ ਰਿਕੁਐਸਟ ਕਰਨੀ ਹੈਗੀ ਆ ਕਿ ਆਪਣੇ ਰਮੇਸ਼ ਕਲੇਰ ਜੀ ਨੂੰ ਆਪਣੇ ਸਾਰਿਆਂ ਵੱਲੋਂ ਇਹਨਾਂ ਨੂੰ ਇੱਕ ਲਾਈਫ ਟਾਈਮ ਐਸ ਟ੍ਰੋਫੀ ਰਾਹੀਂ ਦਿੱਤੀ ਜਾਵੇ Ayurveda Center of Excellence, Ambassador Ramesh Kler Lifetime Achievement Award, V June 2022. Thank you. ਜੋ ਬੋਲੇ ਸੋ ਨਿਰਭੈ ਦੇਖੋ ਮੈਂ ਕਹਿਣਾ ਭੁੱਲ ਗਿਆ ਕਿ ਅੱਜ ਹੁਸੈਨ ਸਾਹਿਬ ਨੇ ਤੁਹਾਨੂੰ ਇੱਥੇ ਅਕੋਮੋਡੇਟ ਕੀਤਾ ਹੈ ਇਹਨਾਂ ਨੇ ਤੁਹਾਡੇ ਰਿਲੀਜਨ ਦੀ ਇੱਜ਼ਤ ਕੀਤੀ ਆਪਣੇ ਰਿਲੀਜਨ ਦੀ ਨਾਮ ਵੀ ਇੱਜ਼ਤ ਜਿਹੜਾ ਤੁਹਾਡੇ ਕਿਸੇ ਦੇ ਰਿਲੀਜਨ ਦੀ ਗੱਲ ਨਾ ਕਰਦਾ ਕਿ ਮੇਰੇ ਰਿਲੀਜਨ ਨੇ ਸਿਖਾਇਆ ਲੋ ਜੀ
First Lord Hussain, hold your butler. Thank you. Thank you. ਬੜਾ ਸ਼ਹੀਦੀ ਦਿਨ ਬੜਾ ਦਿਲ ਦੁੱਖ ਜਿਹਾ ਹੁੰਦਾ ਸ਼ਹੀਦੀ ਦਿਨ ਕਹਿੰਦੇ ਅਸੀਂ
ਸਾਡੇ ਜਿਹੜੇ ਮਹਾਂਪੁਰਸ਼ ਸਾਡੇ ਕੋਲੋਂ ਠੀਕ ਹੈ ਦੁਨੀਆਂ ਜਿਹੜਾ ਆਇਆ ਉਹਨੇ ਜਾਣਾ ਪਰ ਉਹ ਸਾਡੇ ਕੋਲ ਗਏ ਨੇ ਜੋ ਅਤਿਆਚਾਰ ਉਹਨਾਂ ਨੇ ਕੀਤਾ ਸੀ ਉਹਨਾਂ ਨੇ ਭੁਗਤ ਲਿਆ ਪਰ ਸਾਡੇ ਜਿਹੜੇ ਮਹਾਂਪੁਰਸ਼ ਹੈਗੇ ਉਹ ਹਮੇਸ਼ਾ ਜ਼ਿੰਦਾ ਰਹਿਣਗੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਰਹਾਂਗੇ ਔਰ ਉਮੀਦ ਇਹੀ ਆ ਕਿ ਜਦ ਤੱਕ ਅਸੀਂ ਰਹੀਏ ਉਹਨਾਂ ਦਾ ਨਾਂ ਅਸੀਂ ਹਮੇਸ਼ਾ ਰੋਸ਼ਨ ਕਰਾਂਗੇ ਕਿਉਂਕਿ ਸਾਨੂੰ ਉਹਨਾਂ ਦੀ ਜਿਹੜੀ ਸ਼ੀਸ਼ਾ ਦੇ ਕੇ ਗਏ ਆ ਉਹਨਾਂ ਤੋਂ ਸਾਨੂੰ ਸਭ ਸਿੱਖ ਲੈਣਾ ਚਾਹੀਦਾ ਹੈ ਕਿ ਉਹਨਾਂ ਨੇ ਇੰਨੀ ਕੁਰਬਾਨੀ ਦੇ ਕੇ ਸਾਡੀ ਕੌਮ ਨੂੰ ਇੰਨਾ ਇਕੱਠਾ ਕੀਤਾ ਹੈ ਇੱਕ ਪੜ੍ਹੇ ਲਿਖੇ ਸੀ ਜਦੋਂ ਸਤਸੰਗ ਕਰਦੇ ਹੁੰਦੇ ਸੀ ਤੁਹਾਡੇ ਦਿਲ ਨੂੰ ਛੂਹਦਾ ਸੀ ਵੀ ਕੋਈ ਚੀਜ਼ ਸਾਨੂੰ ਮਿਲ ਰਹੀ ਹੈ ਕਿਉਂਕਿ ਮੈਂ ਵੀ ਉਹਨਾਂ ਸਤਸੰਗ ਸੁਣੇ ਆ ਉਹਨਾਂ ਦੇ ਦਰਸ਼ਨ ਵੀ ਕੀਤੇ ਆ ਗੁਰਦੁਆਰੇ ਦੇ ਵਿੱਚ ਉਹਨਾਂ ਨੇ ਮਿਲੀ ਵੀ ਆ ਉਹਨਾਂ ਤੋਂ ਆਸ਼ੀਰਵਾਦ ਵੀ ਲਏ ਜੋ ਸਾਡੇ ਸੌਖਾ ਲਾਏ ਸੀ ਇੰਨੇ ਹਸਮੁੱਖ ਇੱਕ ਸੰਤ ਖਿੱਚਪੋਣੀ ਇਹ ਹਰ ਇਨਸਾਨ ਦਾ ਕੰਮ ਨਹੀਂ ਇਸ ਕਰਕੇ ਮੈਂ ਆਪਣੇ ਭੈਣਾਂ ਵੀਰਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਅਸੀਂ ਵੀ ਆਉਣ ਵਾਲੇ ਫਿਊਚਰ ਦੇ ਵਿੱਚ ਇਸੇ ਤਰ੍ਹਾਂ ਐਨ ਰਲ ਮਿਲ ਕੇ ਪਿਆਰ ਭਾਵਨਾ ਨਾਲ ਆਪਣੀ ਕੌਮ ਨੂੰ ਉੱਪਰ ਲੈ ਕੇ ਜਾਈਏ ਪਿਆਰ ਦੇ ਵਿੱਚ ਤੁਸੀਂ ਹਰ ਚੀਜ਼ ਨੂੰ ਅੱਗੇ ਕਰ ਸਕਦੇ ਹਾਂ ਜਿਸ ਤਰ੍ਹਾਂ ਭਾਜੀ ਕਹਿ ਕੇ ਗਏ ਹੋਣੇ ਹੋਗੇ ਜੀ ਵੀ ਸਾਨੂੰ ਪੋਲੀਟਿਕਸ ਹਿੱਸਾ ਲੈਣਾ ਚਾਹੀਦਾ ਜਦ ਤੱਕ ਅਸੀਂ ਪੋਲੀਟਿਕਸ ਵਿੱਚ ਹਿੱਸਾ ਨਹੀਂ ਲੈਂਦੇ ਤੁਸੀਂ ਆਪਣੇ ਹੱਕਾਂ ਵਾਸਤੇ ਲੜ ਨਹੀਂ ਸਕਦੇ ਤੁਹਾਡੀ ਆਵਾਜ਼ ਕੌਣ ਸੁਣੂਗਾ ਆਵਾਜ਼ ਆਪਣੀ ਉਠਾਉਣ ਵਾਸਤੇ ਸਾਨੂੰ ਪੋਲੀਟਿਕਸ ਆਉਣਾ ਬਹੁਤ ਜ਼ਰੂਰੀ ਆ ਇਹ ਪੋਲੀਟਿਕਸ ਕੋਈ ਬਹੁਤੀ ਔਖੀ ਚੀਜ਼ ਨਹੀਂ ਹੈ ਤੁਹਾਡਾ ਇੰਟਰਸਟ ਹੋਣਾ ਚਾਹੀਦਾ ਕਿ ਜਿੱਥੇ ਮੈਂ ਬੈਠੀ ਹਾਂ ਅੱਜ ਇਹ ਮੇਰੀ ਬੈਕ ਬੋਨ ਹਿੱਸਾ ਲਓ ਅਤੇ ਅਸੀਂ ਇਸੇ ਤਰ੍ਹਾਂ ਆਪਣੇ ਗੁਰੂਆਂ ਦੇ ਸ਼ਹੀਦੀ ਦੇ ਜਨਮ ਦਿਹਾੜੇ ਅਸੀਂ ਮਨਾਉਂਦੇ ਰਹੀਏ ਜੇ ਮੈਂ ਕੋਈ ਵੱਧ ਘੱਟ ਕਹਿ ਹੋਵੇ ਤਾਂ ਮੈਨੂੰ ਸਾਰੀ ਸੰਗਤ ਵੱਲੋਂ ਮਾਫ ਕਰਨਾ ਜੈ ਗੁਰਦੇਵ ਥੈਂਕ ਯੂ ਸੋ ਮੱਚ ਅਤੇ ਸਤਸੰਗ ਦੀ ਗੱਲ ਇਸ ਤਰ੍ਹਾਂ ਹੈਗੀ ਆ ਕਿ ਇਹਨਾਂ ਦੁਨੀਆਂ ਵਿੱਚ ਕਿੰਨੇ ਪ੍ਰੋਗਰਾਮ ਹੁੰਦੇ ਹੈਗੇ ਆ ਨਾ ਐਂਡ ਕੋਈ ਫੁੱਟਬਾਲ ਦਾ ਮੈਚ ਆ ਕੋਈ ਟੈਨਿਸ ਦਾ ਮੈਚ ਆ ਕੋਈ ਕੋਈ ਡਿਸਕੋ ਦਾ ਪ੍ਰੋਗਰਾਮ ਹੈਗਾ ਕੋਈ ਗੌਂਦ ਗੌਂਦ ਦਾ ਪ੍ਰੋਗਰਾਮ ਹੈਗਾ ਅਤੇ ਉੱਥੇ ਕਿੰਨੀ ਦੁਨੀਆਂ ਜਾਂਦੀ ਹੈ ਨਾ ਕਿੰਨੇ ਕਿੰਨੀ ਸਾਰੇ ਕੰਟਰੀ ਤੋਂ ਕਿੰਨੇ ਦੁਨੀਆਂ ਸੋ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈਗੀ ਆ ਅਤੇ ਸ਼ਾਇਦ ਮੇਰੇ ਖਿਆਲ ਸ਼ਾਇਦ ਮੈਂ ਸੋਚ ਰਿਹਾ ਸੀ ਬੈਠਾ ਜਦੋਂ ਭੈਣ ਜੀ ਹੁਣੀ ਆਪਣਾ ਭਾਸ਼ਣ ਦੇ ਰਹੇ ਸੀ ਕਿ ਰਮੇਸ਼ ਮਾਨ ਦੇ ਨਾਲ ਮੇਰਾ ਤਾਂ ਪਿਆਰ ਹੈਗਾ ਕਿ ਜਿੰਨੇ ਵੀ ਇਹਨਾਂ ਨੇ ਪ੍ਰੋਗਰਾਮ ਅੱਜ ਤੱਕ ਕੀਤੇ ਆ ਸਾਰੇ ਸਪਿਰਿਚੁਅਲ ਪ੍ਰੋਗਰਾਮ ਕੀਤੇ ਆ ਇਹਨਾਂ ਦਾ ਪ੍ਰੋਗਰਾਮ ਜਿੰਨੇ ਵੀ ਇੱਥੇ ਆਪਾਂ ਹਾਸਲ ਮੋੜ ਸਕਦੇ ਜਿੰਨੀ ਵਾਰੀ ਵੀ ਆਏ ਹੈਗੇ ਹਾਂ ਯੂਨੋ ਗੁਰੂ ਰਵਿਦਾਸ ਜੀ ਦਾ ਪ੍ਰੋਗਰਾਮ ਅਤੇ ਸੰਤ ਰਮਾਨੰਦ ਜੀ ਦਾ ਮੈਨੂੰ ਯਾਦ ਆ ਜਦੋਂ 3-4 ਸਾਲ ਪਹਿਲਾਂ ਜਦੋਂ ਆਏ ਸੀਗੇ ਉਸ ਵੇਲੇ ਵੀ ਸੋ ਮੈਨੂੰ ਇਸ ਗੱਲ ਦਾ ਬਹੁਤ ਮਾਣ ਆ ਮੈਨੂੰ ਇਸ ਗੱਲ ਦਾ ਬਹੁਤ ਫਖਰ ਆ ਕਿਉਂਕਿ ਮੈਨੂੰ ਇਹ ਥੋੜ੍ਹੀ ਬਹੁਤੀ ਇਸ ਆਪਣੀ ਸਭਾ ਵੱਲੋਂ ਮੈਨੂੰ ਮੌਕਾ ਸੇਵਾ ਦਾ ਮੌਕਾ ਮੈਨੂੰ ਦਿੰਦੇ ਹੈਗੇ ਆ ਕਿ ਜਿੱਥੇ ਹੋਰ ਹੀ ਦੁਨੀਆਂ ਸਾਰੇ ਪ੍ਰੋਗਰਾਮਾਂ 'ਤੇ ਇਕੱਠੀ ਹੁੰਦੀ ਆ ਸਾਰੇ ਕੁਛ ਕਰਦੇ ਆ ਆਪਾਂ ਵੀ ਇਸ ਇਹ ਇੱਕ ਹਿਸਟਰੀ ਆ ਯੂਨੋ ਅੱਜ ਕਿ ਵੀ ਆਪਾਂ ਇੱਕ ਸ਼ਹੀਦੀ ਦਿਨ ਮਨਾ ਰਹੇ ਹੈਗੇ ਹਾਂ ਇੱਕ ਪਵਿੱਤਰ ਦਿਨ ਮਨਾ ਰਹੇ ਹੈਗੇ ਹਾਂ ਇੱਕ ਧਾਰਮਿਕ ਦਿਨ ਮਨਾ ਰਹੇ ਹੈਗੇ ਹਾਂ ਜਿੱਥੇ ਕਿ ਸਾਰੀ ਦੁਨੀਆਂ ਤੋਂ ਵੱਖਰੇ ਵੱਖਰੇ ਕੰਟਰੀਜ਼ ਤੋਂ ਸੱਜਣ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋ ਰਹੇ ਹੈਗੇ ਸੋ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆਪਾਂ ਸਾਰੇ ਇਕੱਠੇ ਹੋਏ ਹੈਗੇ ਹਾਂ ਅਤੇ ਹੁਣ ਤੋਂ ਜਿਹੜੀ ਬਾਕੀ ਦੀ ਕਾਰਵਾਈ ਹੈਗੀ ਆ ਮੈਂ ਆਪਣੇ ਵੀਰ ਕਲੇਰ ਸਾਹਿਬ ਨੂੰ ਆਖਾਂਗਾ ਕਿ ਫਿਰ ਤੁਸੀਂ ਪਲੀਜ਼ ਹੋ ਸਕਦੇ ਅਤੇ ਹੁਣ ਅਗਲੇ ਬੁਲਾਰੇ ਸਾਡੇ ਹੋਣਗੇ ਭੋਲਾ ਰਾਮ ਹੀਰ ਜੀ ਜੋ ਸਪੇਨ ਤੋਂ ਆਏ ਆ 3 ਮਿੰਟ ਦੇ ਲਈ ਪਲੀਜ਼ ਤੁਹਾਨੂੰ ਜ਼ਿਆਦਾ ਟਾਈਮ ਨਹੀਂ ਲੈਣਾ ਉਸ ਤੋਂ ਬਾਅਦ ਏਕਤਾ ਟੀ ਵੀ ਚੋਂ ਜਿਹੜੇ ਵੀ ਮੇਰੇ ਸਾਥੀ ਮੰਨ ਜੀ ਤੁਸੀਂ ਜਾਂ ਕਿਸੇ ਜਿਹਨਾਂ ਨੂੰ ਵੀ ਹੈ ਨਾ ਹਾਂਜੀ ਉਦੋਂ ਉਸ ਤੋਂ ਬਾਅਦ ਸਤਪਾਲ ਜੀ ਮੰਨ ਜੀ ਹਾਂਜੀ ਉਸ ਤੋਂ ਬਾਅਦ ਤੁਸੀਂ ਰੈਡੀ ਰਹਿਣਾ ਪਲੀਜ਼ ਹਾਂਜੀ ਜੈ ਗੁਰਦੇਵ ਧੰਨ ਗੁਰਦੇਵ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਤਿਕਾਰਯੋਗ ਜਦੋਂ ਪਾਰਲੀਮੈਂਟ ਦਾ ਜੋ ਰੁਤਬਾ ਆ ਸਾਨੂੰ ਅੱਜ ਬੈਠਿਆਂ ਦੇ ਇਹਨਾਂ ਦੇ ਲਫਾਜ਼ਿਆਂ ਤੋਂ ਮਹਿਸੂਸ ਹੋਇਆ ਕਿ ਪਾਰਲੀਮੈਂਟ ਦਾ ਇੱਕ ਮਤਲਬ ਜਾਂ ਪਾਰਲੀਮੈਂਟ ਵਿੱਚ ਸਾਡੀ ਕਦਮ ਪੈਰ ਰੱਖਣੇ ਧੰਨਵਾਦ ਕਰਦੇ ਹਾਂ ਮੈਂ ਸਪੇਨ ਤੋਂ ਸਮੂਹ ਸੰਗਤ ਔਰ ਪ੍ਰਬੰਧਕ ਕਮੇਟੀ ਤੋਂ ਆਪ ਜੀ ਦਾ ਧੰਨਵਾਦ ਕਰ ਦੱਸਿਆ ਜੀ ਬਹੁਤ ਹੀ ਨਿੱਘੇ ਦੇ ਦਿਓ ਅਤੇ ਅੱਛੇ ਵਿਚਾਰ ਵਾਲੇ ਲੋਰਡ ਸਾਹਿਬ ਠੀਕ ਹੈ ਲੋਰਡ ਹੁਸੈਨ ਲੋਰਡ ਹੁਸੈਨ ਅੱਛਾ ਜੋ ਅੱਜ ਸਾਡੇ ਅਮਰ ਸ਼ਹੀਦ 108 ਸੰਤ ਰਾਮਾਨੰਦ ਮਹਾਰਾਜ ਜੀ ਜਿਨ੍ਹਾਂ ਦੀ ਅੱਜ 13ਵੀਂ ਬਰਸੀ ਆਪਾਂ ਸਾਰੇ ਮਨਾਉਣ ਲਈ ਜੋ ਉਹਨਾਂ ਦੀ ਸੋਚ ਸੀ ਦੇਖੋ ਬਾਬਾ ਸਾਹਿਬ ਨੇ ਵੀ ਭੈਣ ਜੀ ਹੁਣੀ ਇੱਕ ਮਤਲਬ ਸੁਪਨਾ ਇਕੱਲਾ ਆਪਣੀ ਕੌਮ ਦਾ ਨਹੀਂ ਬਾਬਾ ਸਾਹਿਬ ਦਾ ਸੁਪਨਾ ਪੂਰਾ ਕੀਤਾ
ਉਹਨੇ ਵੀ ਜਦੋਂ ਤਾਂ ਬਾਹ ਅੱਗੇ ਕਿਉਂਕਿ ਉਹਦਾ ਪੈਰ ਅੱਗੇ ਹੁੰਦਾ ਇੱਕ ਵੀ ਆਪਾਂ ਪੈਰ ਅੱਗੇ ਰੱਖਣੇ ਆ। ਸੋ ਇਹ ਸੋਚ ਨੂੰ ਆਰਾਮ ਦਾ ਸੋਚ ਨੂੰ ਸਾਡੇ ਰਮੇਸ਼ ਕਦੇਰ ਜੀ ਪਹਿਲਾਂ ਵੀ ਇਹਨਾਂ ਨੇ ਬਹੁਤ ਹੀ ਮਤਲਬ ਵਧੀਆ ਕੰਮ ਆਪਣੀ ਕੌਮ ਲਈ ਕੀਤੇ ਆ। ਉਹਨੂੰ ਮੁੱਖ ਰੱਖਦੇ ਆ, ਦੇਖੋ ਸੰਤਾਂ ਦੀ ਸੋਚ ਸੀ ਵੀ ਆਪਾਂ ਵੀ ਆਪਾਂ ਪਾਰਲੀਮੈਂਟ ਦੇ ਦਰਬਾਰ ਦੇਖਣੇ ਆ, ਪਾਰਲੀਮੈਂਟ ਨੂੰ ਜਾਇਆ ਕਰਨਾ। ਦੇਖੋ ਜੇ ਅੱਜ ਆਪਾਂ ਪੋਲੀਟੀਕਲ ਦੀ ਗੱਲ ਵੀ ਕਰੀਏ, ਧਰਮ ਦੀ ਨਾਲ ਪੋਲੀਟੀਕਲ ਦੀ ਨਾਲ ਚਾਹੀਦੀ ਆ। ਜਿਸ ਤਰ੍ਹਾਂ ਸਾਡੇ ਲੋਰਡ ਸਾਹਿਬ ਨੂੰ ਕਹਿ ਛੱਡੇ ਆ ਵੀ ਭੈਣ ਜੀ ਹੁਣ ਦੇਖੋ ਪੋਲੀਟੀਕਲ ਦੇ ਵਿੱਚ ਆਏ ਆ, ਆਉਣ ਨਾਲ ਸਾਨੂੰ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਔਰ ਇਕੱਲੇ ਮਤਲਬ ਇਸ ਤਰ੍ਹਾਂ ਸਾਨੂੰ ਇੱਕ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਸਤਿਗੁਰ ਨੇ ਸਾਡੀਆਂ ਉਹ ਸਾਡੀਆਂ ਆਵਾਜ਼ਾਂ ਨੂੰ ਪੂਰਾ ਕੀਤਾ ਜਿਹੜੀਆਂ ਅਸੀਂ ਸੋਚੀਆਂ ਸੀ। ਸਾਡੇ ਸੰਤ ਮਹਾਂਪੁਰਸ਼ਾਂ ਦੇ ਵੀ ਇਹੀ ਸੋਚ ਵਿਚਾਰ ਸੀਗੇ ਲੋਰਡ ਸਾਹਿਬ, ਤੇ ਉਹ ਵੀ ਕਹਿੰਦੇ ਵੀ ਆਪਾਂ ਜਿਹੜੇ ਵੀ ਕਦਮ ਹੈ ਅਗਾਹ ਨੂੰ ਜਾ ਕੇ ਚੱਲਣਾ। ਵੀ ਅੱਜ ਜਿਸ ਤਰ੍ਹਾਂ ਆਪ ਸਾਰੇ ਜਾਣਦੇ ਕਿ ਆਪ ਸਾਰੇ ਨੇ ਹਵਾਈ ਟਰੈਵਲ ਦਾ ਕੀਤਾ ਹੋਇਆ, ਕਿਉਂਕਿ ਜਿਹੜਾ ਜਹਾਜ਼ ਹੁੰਦਾ ਉਹਦਾ ਗਾਹ ਨੂੰ ਗੇਅਰ ਹੁੰਦਾ, ਪਿਛਲਾ ਗੇਅਰ ਹੁੰਦਾ ਵਾ, ਮੋੜਨ ਵਾਲੀਆਂ ਤਾਕਤਾਂ ਜਿਹੜੀਆਂ ਸਾਡੀ ਵਿਰੋਧੀ ਤਾਕਤ ਆ ਉਹ ਸਾਨੂੰ ਪਿਛਲ ਮੋੜਦੀਆਂ, ਲੇਕਿਨ ਸਾਡਾ ਜਿਹੜਾ ਜਹਾਜ਼ ਆ ਨਾ ਪਹਿਲਾਂ ਗੇਅਰ ਆ ਉਹ ਗਾਹ ਨੂੰ ਜਾਣਾ। ਸੋ ਇਹ ਸੋਚ ਲੈ ਕੇ ਆਪਾਂ ਜਿਹੜਾ ਕਿਰਨ ਸਾਹਿਬ ਤੁਹਾਡਾ ਮੈਂ ਸਪੇਨ ਦੀ ਪ੍ਰਬੰਧਕ ਕਮੇਟੀ ਤੋਂ ਸੰਗਤ ਬਹੁਤ ਧੰਨਵਾਦ ਕਰਦਾ, ਤੁਸੀਂ ਇੱਡੇ ਬੜੇ ਅਪਰਾਧੇ ਕਰਦੇ। ਦੇਖੋ ਇਹ ਵਧੀਆ ਗੱਲ ਆ ਕਿ ਸਾਨੂੰ ਕਦੇ ਸੋਚ ਵੀ ਸਕਦੇ ਵੀ ਗਾਹ ਸਾਡੇ ਆਉਣ ਵਾਲੇ ਟਾਈਮ ਦੇ ਸਾਨੂੰ ਮੌਕਾ ਮਿਲਣਾ ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ ਜਿਹਨੇ ਪੂਰੀ ਦੁਨੀਆਂ ਦਾ ਰਾਜ ਕੀਤਾ, ਤੇ ਬਹੁਤ ਧੰਨਵਾਦ ਕਰਦੇ ਹਾਂ। ਸੋ ਮੈਂ ਪੂਰੀ ਪ੍ਰਬੰਧਕ ਸੰਗਤ ਔਰ ਜਿੰਨੀ ਸਾਡੇ ਸੂਝਵਾਨ ਵੀ ਸਾਡੇ ਸੋਢੀ ਸਾਹਿਬ ਨੇ ਗ੍ਰੀਸ ਤੋਂ ਤੁਸੀਂ ਸਾਡੇ ਹੋਲੈਂਡ ਤੋਂ ਬਾਕੀ ਹੋਰ ਜਿਹਦੇ ਮੇਰੇ ਵੀਰ ਇੱਥੋਂ ਆ ਸਾਰੇ ਧੰਨਵਾਦ ਕਰਦਾ ਕਿ ਜਿਹਨੇ ਆਪਣੇ ਅੱਜ ਬਰਬੁੱਲਾ ਯੋਗਦਾਨ ਪਾ ਕੇ ਇਸ ਵਡਭਾਗੇ ਸਮੇਂ ਦਾ। ਅਗਲੇ ਬੁਲਾਰੇ ਅਮਰਜੀਤ ਮਾਲ ਜੀ ਇੱਕ ਤਾਂ ਟੀਵੀ ਤੋਂ ਆਪਣੇ ਵਿਚਾਰ ਸਾਂਝੇ ਕਰਨਗੇ। ਥੈਂਕ ਯੂ ਮਮਤਾ ਜੀ। ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਜੈ ਗੁਰੂ ਜੈ ਗੁਰੂ ਤੇ ਸਭ ਤੋਂ ਨਾਲ ਨਾਲ ਬਹੁਤ ਹੀ ਸਾਡੇ ਰਿਸਪੈਕਟਿਡ ਲੋਰਡ ਸਾਹਿਬ ਸਿੰਘ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਡੇ ਰਿਸ਼ੀ ਮਹਿਤਾ ਜੀ ਸਾਡੇ ਤਾਂ ਮਾਪੇ ਆ ਬੂਟਾ ਮੰਡੀ ਤੋਂ ਇਹਨਾਂ ਦੇ, ਤੇ ਬਹੁਤ ਬਹੁਤ ਸਾਡੀ ਇਹ ਇੱਕ ਪ੍ਰਾਈਡ ਹੈ, ਤੁਸੀਂ ਸਾਡੀ ਪ੍ਰਾਊਡ ਮੂਮੈਂਟ ਵੀ ਹੈ ਕਿ ਅਸੀਂ ਤੁਹਾਨੂੰ ਇਸ ਰੁਤਬੇ ਤੇ ਦੇਖਿਆ ਐਂਡ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਵੀ ਤਰੱਕੀ ਕਰੋ। ਸਾਡੀ ਆਉਣ ਵਾਲੀ ਕਮਿਊਨਿਟੀ ਦੇ ਵਿੱਚ ਲੇਡੀਜ਼ ਨੂੰ ਅੱਗੇ ਵਧਣ ਦਾ ਮੌਕਾ ਤੁਹਾਨੂੰ ਦੇਖ ਕੇ ਮਿਲੇ ਤੇ ਸਾਡੀਆਂ ਭੈਣਾਂ ਸਾਡੀਆਂ ਮਾਵਾਂ ਇਧਰਲੇ ਪਾਸੇ ਨੂੰ ਤੁਰਨ। ਬਾਕੀ ਜਿਹੜੀ ਗੱਲ ਅੱਜ ਅਸੀਂ ਜਦੋਂ ਬੈਠੇ ਹੋਏ ਹਾਂ ਸਾਰੇ, ਰਮੇਸ਼ ਕੇਰ ਜੀ ਦਾ ਇਹ ਹਰ ਵਾਰੀ ਉਪਰਾਲਾ ਹੁੰਦਾ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਭੰਗੜਾ ਸਾਹਿਬ ਹਮੇਸ਼ਾ ਹੈਲਪ ਕਰਦੇ ਨੇ, ਪਤਾ ਕਿ ਕਰੋਨਾ ਤੋਂ ਪਹਿਲਾਂ ਵੀ ਅਸੀਂ ਆਏ ਸੀ ਉਦੋਂ ਵੀ ਇਹਨਾਂ ਨੇ ਨਾਲ ਹੋ ਕੇ ਸਾਰਾ ਕੰਮ ਕੀਤਾ। ਰਮੇਸ਼ ਕੇਰ ਜੀ ਤੁਸੀਂ ਵੀ ਵਧਾਈ ਦੇ ਪਾਤਰ ਹੋ, ਜਿਹੜੇ ਇਹਨਾਂ ਦੇ ਕੰਮ ਜਿੱਥੇ ਬਹੁਤ ਐਫਰਟ ਚਾਹੀਦਾ ਪੈਸਾ ਤਾਂ ਇੱਕ ਪਾਸੇ ਹੈ ਪਰ ਤੁਸੀਂ ਐਫਰਟ ਕਰਕੇ ਕੰਮ ਕਰਦੇ ਹੋ, ਤੁਸੀਂ ਵਧਾਈ ਦੇ ਪਾਤਰ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਲੋਕਾਂ ਦੇ ਵਿਰੋਧ ਕਰਨ ਦੇ ਬਾਵਜੂਦ ਵੀ ਤੁਸੀਂ ਪਿੱਛੇ ਨਹੀਂ ਹਟਦੇ, ਇਸ ਲਈ ਵੀ ਬਹੁਤ ਬਹੁਤ ਧੰਨਵਾਦ। ਏਕਤਾ ਟੀਵੀ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਏਕਤਾ ਟੀਵੀ ਨੂੰ ਅੱਜ ਇਨਵਾਈਟ ਕੀਤਾ। ਬਾਕੀ ਗੱਲ ਸੰਤ ਰਾਮਾਨੰਦ ਜੀ 108 ਡੇਰਾ ਸਸਕੰਡ ਬੱਲਾ ਤੋਂ ਜਦੋਂ 25 ਮਈ ਨੂੰ ਆਸਟ੍ਰੇਲੀਆ ਵਿੱਚ ਉਹਨਾਂ ਦਾ ਅਸੈਸੀਨੇਸ਼ਨ ਕੀਤਾ ਗਿਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਤੇ ਸਾਡੀ ਕੌਮ ਦੇ ਵਿੱਚ ਜਿਹੜੀ ਜਾਗਰਤੀ ਉਹਨਾਂ ਦੇ ਜਾਣ ਦੇ ਨਾਲ ਆਈ ਮੇਰਾ ਖਿਆਲ ਕਿ ਪਿਛਲੀ ਸਦੀ ਦੇ ਵਿੱਚ ਨਹੀਂ ਆਈ ਹੋਣੀ। ਪੂਰੀ ਕੰਟਰੀ ਸਟੈਂਡ ਸਟਿਲ ਕਰਨਾ ਸਾਡੀ ਕਮਿਊਨਿਟੀ ਵੱਲੋਂ, ਉਹ ਇੱਕ ਸਾਡੀ ਜਾਗਰਤੀ ਸੀ, ਦੇਖਣ ਵਾਲਾ ਸੀ, ਪਰ ਸਾਨੂੰ ਸੋਚਣਾ ਇਹ ਪਏਗਾ ਕਿ ਉਹਨਾਂ ਤੋਂ ਜਾਣ ਤੋਂ ਬਾਅਦ ਜੋ ਅਸੀਂ ਉਸ ਵੇਲੇ ਸਾਡੀ ਕਮਿਊਨਿਟੀ ਦੇ ਵਿੱਚ ਜਿਹੜੀ ਜਾਗਰਤੀ ਆਈ ਉਹਨਾਂ ਦੀ ਸ਼ਹੀਦੀ ਦੇ ਨਾਲ, ਕਿ ਅਸੀਂ ਅੱਜ ਵੀ ਉਸ ਮੁਕਾਮ ਤੇ ਖੜੇ ਹਾਂ, ਕਿ ਸਾਡੇ ਜਜ਼ਬੇ ਅੱਜ ਵੀ ਉਸ ਤਰ੍ਹਾਂ ਨੇ, ਕਿ ਅਸੀਂ ਸਾਡੀ ਸੋਚ ਨੂੰ ਅਗਾਂਹ ਵਧੂ ਉੱਥੇ ਤੱਕ ਲੈ ਕੇ ਗਏ ਹਾਂ ਕਿ ਜੋ ਸੰਤਾਂ ਦੀ ਸੋਚ ਸੀ, ਜੋ ਅਸੀਂ ਉਸ ਵੇਲੇ ਚਾਹੁੰਦੇ ਸੀ ਕਿ ਉਹ ਅਸੀਂ ਕਰ ਸਕੇ ਹਾਂ। ਅਨਫੋਰਚੁਨੇਟਲੀ ਬਹੁਤ ਸਾਰੀਆਂ ਚੀਜ਼ਾਂ ਨੇ ਸਾਡੀ ਕਮਿਊਨਿਟੀ ਦੇ ਵਿੱਚ, ਬਹੁਤ ਵਾਰੀ ਅਜਿਹਾ ਹੁੰਦਾ ਕਿ ਜੇ ਕੋਈ ਕੰਮ ਕਰਨਾ ਚਾਹੁੰਦਾ ਤੇ ਬਾਕੀ ਸਾਰੇ ਜਿਹੜੇ ਇੱਕ ਬੰਦਾ ਕੰਮ ਕਰਨਾ ਚਾਹੁੰਦਾ 20 ਜਣੇ ਲੱਤਾਂ ਖਿੱਚਣ ਲੱਗ ਪੈਂਦੇ ਪਿੱਛੇ ਨੇ। ਸੋ ਇਹਦੇ ਵਿੱਚ ਰਮੇਸ਼ ਕਲੇਰ ਜੀ ਵਰਗੇ ਹੋਰ ਜਿੰਨੇ ਵੀ ਸਾਡੇ ਸਾਥੀ ਆ ਗਾਂਹ ਵਧੂ ਸੋਚ ਰੱਖਦੇ ਆ ਜੇ ਕੰਮ ਚਾਹੁੰਦੇ ਆ ਤੇ ਸਾਨੂੰ ਉਹਨਾਂ ਦੇ ਨਾਲ ਹੋ ਕੇ ਇਹ ਕੰਮ ਕਰਨਾ ਚਾਹੀਦਾ, ਚਾਹੇ ਸਾਡੇ ਸਮਾਜ ਦਾ ਮੀਡੀਆ, ਚਾਹੇ ਉਹ ਪੇਪਰ ਮੀਡੀਆ, ਚਾਹੇ ਡਿਜੀਟਲ, ਚਾਹੇ ਟੈਲੀਵਿਜ਼ਨ, ਜੋ ਵੀ ਹੈ, ਸਾਨੂੰ ਸਾਰਿਆਂ ਨੂੰ ਇੱਕ ਦੂਸਰੇ ਦਾ ਸਾਥ ਦੇਣਾ ਚਾਹੀਦਾ। ਚਾਹੇ ਆਜ਼ਾਦ ਟੀਵੀ ਆ, ਆਜ਼ਾਦ ਟੀਵੀ ਨੇ ਹਮੇਸ਼ਾ ਸਾਡੇ ਨਾਲ, ਏਕਤਾ ਟੀਵੀ ਅਸੀਂ ਇੱਕ ਦੂਸਰੇ ਦਾ ਹਮੇਸ਼ਾ ਸਾਥ ਦਿੰਦੇ ਹਾਂ ਤੇ ਦਿੰਦੇ ਰਹਾਂ। ਅੰਬੇਦਕਰ ਜੀ ਦੀ ਸੋਚ ਤੇ ਚੱਲਦਿਆਂ ਹੋਇਆਂ ਅਸੀਂ ਇਹ ਕੋਸ਼ਿਸ਼ ਕਰਨੀ ਹੈ ਕਿ ਆਪਣੇ ਬੱਚਿਆਂ ਨੂੰ, ਆਪਣੇ ਭਰਾਵਾਂ ਨੂੰ, ਸਾਡੀਆਂ ਭੈਣਾਂ ਨੂੰ
असी इस पासे नूं तोरीए कि असी अपनी कम्यूनिटी नूं अपने समाज नूं अगे किस तरह लैके जाना है। सिर्फ असी परसनल हिटां दे विच फस के ना रहिए कि नहीं मैनूं रमेश कलेर पर्सनली पसंद नहीं तां मैं जो कोई चंगा भी काम करनगे तां मैं इहनां दी विरोध ही करदा। नहीं, जे कोई चंगा काम करदा उहनूं एप्रीशिएट करो, जे समाज दा काम करन लगे आ तां समाज दे लई अगे वधू सोच चाहीदी है सानूं सारिआं नूं। सानूं सारिआं नूं चाहीदा कि रल मिल के असी अगाम वधू सोचते चलिए। जे कोई मीडिया भी है साडा, सानूं रल मिल के काम करना चाहीदा है। जे असी एक दूसरे नूं कोई सवाल जवाब भी करदे आ उसका मतलब यह नहीं कि असी एक दूसरे के विरोध से हाँ, असी सारे इकट्ठे होकर काम करते हैं। एकता टीवी हमेशा रमेश कलेर जी आजाद टीवी के नाल असी आपस में भरा हाँ, असी इकट्ठे होकर जिते सा ड्यूटी लाओगे। तुम सू कह के कई कोच लैके आओगे, तुम दस भी कहते असं लैके आ जाएंगे, क्योंकि प्यार जो होंगे संतान की रिस्पैक्ट कम्यूनिटी की रिस्पैक्ट ये सारे आपस में बननी चाहिए। साढ़े स्पेन तो साढ़े भाजी साढ़े हॉलैंड तो ग्रीस तो जिन्हें भी साढ़े साथी इतने आए सारे बेनती है कि जो परसनल अपन हिंडा उन्होंने पिछले छड के आओ कट्ठे होकर काम करिए। कम्यूनिटी का क्यों नहीं कर सकते, असं सारे इकट्ठे होकर काम करिए। जो रमेश कलेर भाजी ने आजाद टीवी चलाया जो असं एकता टीवी चलाया, एकता तो आजाद एकता ता ही होगी जो साढ़े को आजादी होगी। इस करके दोनों ना बड़े वधिया है, आजाद होकर एकता इकट्ठे होकर काम करिए। सिर्फ वो काम ना करिए कि लोगों को दिखाने के लिए बहुत सारिया चीजा अभी कई कहने करी जाने पर प्रैक्टिकैलिटी कोई है नहीं। उन प्रैक्टिकैलिटी में भी लैके कि जिस तरह ये काम होंगे सानू सारे चाहिए कि अज इस मौके से असं यह प्रण भी करिए कि असी अपनी कौम अपने समाज में अपने बच्चों अज ये बड़ी प्रॉब्लम है स्कूलों के साडे बच्चे पुछते। मेरा बेटा 14 साल का वो मैं पुछता कि रिलीजियस कॉलम आता तो वह की लिखना है, जबकि जदों का स्कूल परमिशन आ मैं उसके स्कूल के एडमिशन फॉर्म के रविदासिया लिखाया था। पर स्कूलों के बच्चों ने सवाल पूछे जाते कि तुम है कौन, दूसरे बच्चे पूछते हैं कौन है जहर बच्चों के दिमाग के पाँव है। सानू इन्हों तो उपर उठ के सानू भी अपने बच्चों को अजि चीज देनी चाहिए कि जेडे वो साढ़े से प्राउड कर सकन। जिस तरह साढ़े मिसिस मिड्डा जी अज की गल आ मैनू नहीं, मैंने इन्होंने पछाण के कहा कि तू सा बच्चा है मुंडा मुंडी का, बड़ी खुशी की गल आ। एंड ये बड़े मेरे लिए बड़ी बराबर की गल है कि तुम मैं पछाणिया। चलो असी तो न्यूज के देखा परमात्मा होर बहुत तरक्या देवे तुम्हें साढ़े मापे इसे तरह के मापे तरक्या करेंगे बच्चे भी ताही करेंगे। सो आप रल मिल के सारे जने करोड़ करोड़ प्रणाम करते हैं उन्होंने इस शहीद दिवस से उन्होंने श्रद्धांजलि भेंट करते हैं। तो नाल एक बार फिर तो रमेश कलेर जी बहुत बहुत धन्यवाद। चौहान साहब साढ़े जिन्हें भी इकट्ठे हुए हैं सारे का जिन्होंने इस प्रोग्राम अज सफल करने के योगदान दिता सारे का बहुत बहुत धन्यवाद। उम्मीद करते हैं कि अगे तो साढ़े रमेश कलेर जी लंडन साहब तो होर भी वड्डे वड्डे प्रोग्राम करनगे, जो भी रुकम लाने असं थोड़े नाल रल के हमेशा मोढ़े ना मोढ़ा ला के खड़े हैं। एकता टीवी वालों एक बार फिर तो साढ़ा सारे का बहुत बहुत धन्यवाद। संतान अज के इस मौके से लख लख प्रणाम जी, धन्यवाद, जय गुरु जी। ਧੰਨਵਾਦ ਅਮਰਜੀਤ ਮੰਤਰੀ ਜੀ, ਬਹੁਤ ਬਹੁਤ ਥੈਂਕ ਯੂ ਤੁਹਾਡਾ। ਅਤੇ ਮੈਂ ਗੱਲ ਜ਼ਰੂਰ ਕਰਨੀ ਹੈ ਕਿ ਜਦੋਂ ਸਾਡੇ ਸੰਤ ਰਾਮਾਨੰਦ ਜੀ ਮਹਾਰਾਜ ਇਕੱਲੇ ਇਟਲੀ ਦੀ ਧਰਤੀ 'ਤੇ ਗਏ ਅਤੇ ਸਾਨੂੰ ਅਸੀਂ ਇੰਗਲੈਂਡ ਦੇ ਵਿੱਚੋਂ 70-72 ਬੰਦੇ ਕੁਛ ਕੱਟ ਗਏ ਸੀਗੇ ਅਤੇ ਅਸੀਂ ਬੜੇ ਮਹਾਰਾਜ ਨਾਲ ਗੱਲ ਕੀਤੀ ਕਿ ਮਹਾਰਾਜ ਜੀ ਸਾਨੂੰ ਕਦੋਂ ਸਾਨੂੰ ਆਜ਼ਾਦੀ ਦਿਓਗੇ ਤੁਸੀਂ। ਅਸੀਂ ਉੱਦਾਂ ਆਜ਼ਾਦ ਤਾਂ ਹੋ ਗਏ, ਸਾਨੂੰ ਧਾਰਮਿਕ ਤੌਰ 'ਤੇ ਅਸੀਂ ਆਜ਼ਾਦ ਨਹੀਂ ਹੈਗੇ, ਕਦੀ ਕਿਤੇ ਜਾਂਦੇ ਕਦੀ ਕਿਤੇ ਜਾਂਦੇ ਕਦੀ ਕਿਤੇ ਜਾਂਦੇ ਹਾਂ। ਅਤੇ ਸਾਨੂੰ ਬੜੇ ਮਹਾਰਾਜ ਨੇ ਕਹਿੰਦੇ ਵੀ ਅੰਦਰ ਬਾਬੇ ਬੈਠੇ ਉਹਨਾਂ ਨਾਲ ਗੱਲ ਕਰ ਲਓ, ਜਾਣੀ ਸੰਤ ਰਮਾਨੰਦ ਦਾ ਹੱਥ ਕਰਕੇ ਉਹਨਾਂ ਕਿਹਾ, ਕਿਉਂਕਿ ਮਹਾਰਾਜ ਆਪ ਕੁਛ ਕਹਿੰਦੇ ਨਹੀਂ ਹੁੰਦੇ ਸੀ ਉਹਨਾਂ ਨੂੰ, ਉਹੀ ਕਹਿੰਦੇ ਸੀਗੇ ਡੋਲੀਆ। ਅਸੀਂ 70-72 ਜਣੇ ਇੱਦਾਂ ਗਏ ਅਤੇ ਮਹਾਰਾਜ ਰੈਸਟ ਕਰਦੇ ਸੀ ਅਤੇ ਅਸੀਂ ਮਹਾਰਾਜ ਨਾਲ ਗੱਲ ਕੀਤੀ, ਗੱਲ ਕਹਿੰਦੇ ਕੀ ਗੱਲ ਵੀ ਇੱਦਾਂ ਇਕੱਠੇ ਹੋ ਗਏ ਆਏ ਹਾਂ। ਅਸੀਂ ਕਿਹਾ ਮਹਾਰਾਜ ਜੀ ਸਾਨੂੰ ਕੋਈ, ਮੈਂ ਦੇਸ਼ ਰਾਜ ਮਹਿਮੀ ਜੀ ਉਸ ਵੇਲੇ ਸਾਡੇ ਪ੍ਰੈਜੀਡੈਂਟ ਸੀ ਸੰਸਥਾ ਦੇ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਾ ਕੇ ਦੇਸ਼ ਰਾਜ ਜੀ ਤੁਸੀਂ ਕਰੋ। ਉਹਨਾਂ ਨੇ ਕਿਹਾ ਮਹਾਰਾਜ ਜੀ ਸਾਨੂੰ ਆਜ਼ਾਦੀ ਦਿਓ, ਆਜ਼ਾਦੀ ਦਿਓ, ਧਾਰਮਿਕ ਆਜ਼ਾਦੀ ਚਾਹੀਦੀ ਸਾਨੂੰ। ਅਤੇ ਤੁਸੀਂ ਮੰਨਣਾ ਨਹੀਂ ਵੀ ਸੰਤਾਂ ਨੇ ਗੱਲ ਕੀ ਕਹੀ ਸੀਗੀ ਰਾਮਾਨੰਦ ਜੀ ਨੇ, ਕਹਿੰਦੇ ਜਦੋਂ ਕੋਈ ਇੱਕ ਸਾਧੂ ਸੰਤ ਕੁਰਬਾਨੀ ਦਊ ਉੱਧਰ ਤੁਸੀਂ ਆਜ਼ਾਦ, ਉਹ ਸਾਨੂੰ ਆਜ਼ਾਦੀ ਦੇ ਗਿਆ, ਦੇਖੋ ਅੰਮ੍ਰਿਤ ਬਾਣੀ ਸਾਨੂੰ ਉਹਨੇ ਦਿੱਤੀ ਅਤੇ ਅਸੀਂ ਆਜ਼ਾਦ ਹੋਏ ਹਾਂ। ਠੀਕ ਹੈ, ਕੁਰਬਾਨੀ ਦੇ ਗਏ, ਉਹ ਕਦੀ ਭੁੱਲਣੀ ਨਹੀਂ ਅਸੀਂ ਕੁਰਬਾਨੀ, ਸਾਡੇ ਕੋਲ ਸਦਾ ਸਾਡੇ ਦਿਲਾਂ ਦੇ ਅੰਦਰ ਰਹਿਣੀ ਆ। ਅਸੀਂ ਹਰ ਵੇਲੇ ਯਾਦ ਕਰਾਂਗੇ ਉਹਨਾਂ ਨੂੰ, ਕਿਉਂਕਿ ਅਸੀਂ ਆਜ਼ਾਦੀ ਉਹਨਾਂ ਤੋਂ ਬਾਅਦ ਹੀ ਸਾਨੂੰ ਮਿਲੀ ਆ ਆਜ਼ਾਦੀ, ਪਹਿਲਾਂ ਸਾਡੇ ਬਹੁਤ ਸ਼ਹੀਦੀਆਂ ਹੋਈਆਂ, ਸਾਡੇ ਦੂਸਰੇ ਧਰਮ ਦੇ ਚੱਲੇ ਆ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਬਹੁਤ ਦਿੱਤੀਆਂ, ਕਿਸੇ ਨੇ ਕਦਰ ਨਹੀਂ ਸਾਡੀ ਪਾਈ। ਕਦਰ ਦਾ ਮਤਲਬ ਇਹ ਨਹੀਂ ਪੈਸਿਆਂ ਨਾਲ ਸਾਨੂੰ ਤੋਲਣਾ ਚਾਹੀਦਾ ਸੀ, ਲੇਕਿਨ ਸਾਡਾ ਬਣਦਾ ਮਾਣ ਸਨਮਾਨ
ਜਿਹੜਾ ਸਾਨੂੰ ਨਹੀਂ ਦਿੱਤਾ, ਲੇਕਿਨ ਅੱਜ ਸੰਤ ਰਾਮਾਨੰਦ ਦੀ ਸ਼ਹੀਦੀ ਨੂੰ ਸਾਡਾ ਸਮਾਜ ਮਾਣ ਸਨਮਾਨ ਦੇ ਰਿਹਾ ਆ ਔਰ ਦਿੰਦਾ ਰਹੂ। ਅਤੇ ਅਗਲੇ ਬੁਲਾਰੇ ਹਨ ਮੋਹਨ ਸੋਨੀ ਜੀ, ਸੋ 10 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਥੈਂਕ ਯੂ। ਸਭ ਤੋਂ ਪਹਿਲਾਂ ਤਾਂ ਮੈਂ ਸੈਨਿਕ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ ਆਪਣੇ ਨੇ ਯਾਰ ਆਪਾਂ ਨੇ ਮੌਕਾ ਦਿੱਤਾ ਔਰ ਆਜ਼ਾਦੀ ਦੀ ਬਹੁਤ ਬਹੁਤ ਧੰਨਵਾਦ। ਔਰ ਅੱਜ ਜੋ ਹਮ 100 ਰਾਮਾਨੰਦ ਮਹਾਰਾਜ ਜੀ ਕੇ ਸ਼ਹੀਦੀ ਜਿਸ ਦਿਨ ਕੋ ਮਨਾ ਰਹੇ ਹੈ, ਮੈਂ ਜ਼ਿਆਦਾਤਰ ਉਸ 'ਤੇ ਬਾਤ ਕਰੂੰਗਾ, ਉਹਨਾਂ ਦੀ ਹਿਸਟਰੀ ਉਹਨਾਂ ਦੀ ਲਾਈਫ 'ਚ ਸ਼ੌਕ ਨਹੀਂ ਕਰੂੰਗਾ, ਜ਼ਿਆਦਾ ਲੰਬੀ ਨਹੀਂ ਕਰਾਂਗਾ, ਕਿਉਂਕਿ ਆਪਾਂ ਪੋਲੀਟੀਸ਼ੀਅਨ ਦੀ ਗੱਲ ਕੀਤੀ ਹਿਸਟਰੀ 'ਚ, ਸਾਡੇ ਸਤਿਕਾਰਯੋਗ ਆਂਟੀ ਜੀ ਉਹਨਾਂ ਨੇ ਗੱਲ ਕੀਤੀ, ਮੈਂ ਰਿਸਪੈਕਟ ਕਰਦਾ ਔਰ ਬਹੁਤ ਇਹ ਸਾਡੀ ਜ਼ਰੂਰਤ ਆ ਸਾਨੂੰ ਪੋਲੀਟੀਸ਼ੀਅਨ ਚੋਣ। ਔਰ ਜਿਹੜੀ ਅੱਜ ਆਪਾਂ ਗੱਲ ਕਰਦੇ, ਸਾਡੇ ਪੰਜਾਬੀ ਪਲੋਟ ਸਾਹਿਬ ਕਹਿ ਦਿੰਦੇ ਨੇ ਕਿ ਸੋਰੀ ਸਹਿਲਾ ਅਬਾਬ ਜਿਹਦੀ ਵਿਆਹ ਹੋਵੇ ਘੋੜੀਆਂ ਤੇ ਗਾਈਆਂ ਜਾਣੀਆਂ ਚਾਹੀਦੀਆਂ। ਆਪਾਂ ਅੱਜ ਸੰਤ ਰਾਮਾਨੰਦ ਮਹਾਰਾਜ ਦੇ ਸ਼ਹੀਦੀ ਦਿਨ ਨੂੰ ਮਨਾਉਂਦੇ ਹੋਏ ਅੱਜ ਉਹਨਾਂ ਦੀ ਜੀਵਨੀ ਤੇ ਥੋੜਾ ਚਾਨਣਾ ਪਾਵਾਂਗਾ। ਸੰਤ ਰਾਮਾਨੰਦ ਮਹਾਰਾਜ ਜੀ ਇਜ਼ ਬੋਰਨ ਇਨ ਪੰਜਾਬ 1956। ਜਦੋਂ ਮਹਾਰਾਜ ਜੀ ਗਰੀਬ ਪਰਿਵਾਰ ਦੇ ਵਿੱਚ ਬੋਰਨ ਹੋਏ, ਬਹੁਤ ਹੀ ਆਮ ਪਰਿਵਾਰ ਦੇ ਵਿੱਚੋਂ ਹੋਏ ਔਰ ਉਹਨਾਂ ਦੀ ਜਿਹੜੀ ਸਟਰਗਲ ਰਹੀ ਗਰੀਬਾਂ ਨੂੰ ਦੇਖ ਕੇ, ਪਿੰਡਾਂ ਵਿੱਚੋਂ ਉੱਠੇ ਪੜ੍ਹੇ, ਪੜ੍ਹਨ ਲਈ ਉਹਨਾਂ ਨੇ BA ਤੱਕ ਦੀ ਡਿਗਰੀ BA ਤੱਕ ਦੀ ਕੁਆਲੀਫਿਕੇਸ਼ਨ ਕੀਤੀ। ਪੜ੍ਹਨ ਤੋਂ ਬਾਅਦ ਪਰ ਜਿਹੜੀ ਰੁਚੀ ਸੀਗੀ ਆਪਣੇ ਭਾਈਚਾਰੇ, ਪਿੰਡਾਂ ਦੇ ਹਾਲਾਤ, ਆਪਣੇ ਗਰੀਬ ਭੈਣਾਂ ਭਰਾਵਾਂ ਦੀ ਮਦਦ ਔਰ ਜਿਹੜੇ ਬੱਚਿਆਂ ਨੂੰ ਪੜ੍ਹਨ ਦੀ ਪ੍ਰੋਬਲਮ ਆਉਂਦੀ ਸੀ ਉਹਨਾਂ ਲਈ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਜਦੋਂ ਮਹਾਰਾਜ ਜੀ ਡੇਰਾ ਸੱਚਨ ਵੱਲਾਂ ਦੇ ਵਿੱਚ ਆਏ ਡੇਰਾ ਤੋਂ, ਉੱਥੋਂ ਮੈਂ ਬਚਪਨ ਤੋਂ ਮਹਾਰਾਜ ਜੀ ਦੇ ਨਾਲ ਰਿਹਾ। ਬਚਪਨ ਦੇ ਵਿੱਚ ਮੇਰਾ ਕਾਫੀ ਬਚਪਨ ਗੁਜ਼ਰਿਆ, ਕਹਿ ਲਓ ਕਿ ਮੈਂ ਬੋਨ ਨੈਕਸਟ ਵਿਲੇਜ ਹੋਇਆ ਬੱਲਾਂ ਦੇ। ਇਸ ਕਰਕੇ ਮਹਾਰਾਜ ਜੀ ਦੇ ਨਾਲ ਉਹ ਜਾਣਦਾ ਹਾਂ ਕਿ ਜਿਸ ਵੇਲੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਨੂੰ ਲੈ ਕੇ ਗੱਲ ਕਰਦੇ ਸੀ ਕਿ ਉਹਨਾਂ 'ਚ ਇੱਕ ਬਹੁਤ ਹੀ ਤਗੜਾ ਦੂਸਰਿਆਂ ਨੂੰ ਐਕਸਪਲੇਨ ਕਰਦੇ ਸੀ ਅਤੇ ਗੁਰੂ ਰਵਿਦਾਸ ਮਹਾਰਾਜ ਨਾਲ ਜੋੜਨ ਦੀ ਬਹੁਤ ਤਾਕਤ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਕਰਦੇ ਸੀ। ਔਰ ਜਿਹੜੇ ਬੱਚੇ ਐਜੂਕੇਸ਼ਨ ਦੇ ਵਿੱਚੋਂ ਰਹਿੰਦੇ ਸੀਗੇ, ਜਿਨ੍ਹਾਂ ਦੀ ਫੀਸ ਨਹੀਂ ਸੀ ਦਿੰਦੀ, ਉਹ ਮਹਾਰਾਜ ਜੀ ਦੇ ਕਰਦੇ ਸੀ। ਸ਼ਾਮ ਨੂੰ ਮਹਾਰਾਜ ਜੀ ਦੇ ਟਿਊਸ਼ਨ ਲਗਾਇਆ ਕਰਦੇ ਸੀ, ਉਹਨਾਂ ਨੂੰ ਪ੍ਰੇਰਿਤ ਕਰਦੇ ਸੀ, ਪੜ੍ਹਨ ਲਈ ਉਤਸ਼ਾਹ ਕਰਦੇ ਸੀ। ਔਰ ਪੋਲੀਟੀਸ਼ੀਅਨਾਂ ਨੂੰ, ਜਿਹਦੇ ਤੁਸੀਂ ਪੋਲੀਟੀਸ਼ੀਅਨ ਦੀ ਗੱਲ ਕੀਤੀ ਹੈ, ਇਹ ਮਹਾਰਾਜ ਜੀ ਨੇ ਸਾਡੇ ਸਮਾਜ ਦੇ ਬਹੁਤ ਸਾਰੇ ਐਸੇ ਆਗੂਆਂ ਨੂੰ ਅੱਗੇ ਲਿਆਂਦਾ ਪੰਜਾਬ ਦੇ ਵਿੱਚ, ਉਹਨਾਂ ਦੀ ਹੈਲਪ ਕੀਤੀ ਔਰ ਉਹਨਾਂ ਨੂੰ ਐਜ ਏ ਕਮਿਊਨਿਟੀ ਲਈ ਵਰਕ ਕਰਨ ਲਈ MLA ਬਣੇ ਔਰ ਆਪਣੇ ਆਪ ਦੀ ਕਾਫੀ ਡਿਗਰੀ ਬਣੇ ਰਹਿੰਦੇ ਸਟੇਟਸ ਬਣਾਏ ਉਹਨਾਂ ਨੇ। ਪਰ ਸੰਤ ਰਾਮਾਨੰਦ ਮਹਾਰਾਜ ਜੀ ਹਮੇਸ਼ਾ ਹੀ ਸੋਚ ਰਹੀ ਸੀ ਕਿ ਅਸੀਂ ਆਪਣੇ ਵਰਗ ਦੇ ਲੋਕਾਂ ਨੂੰ, ਆਪਣੇ ਸਮਾਜ ਦੇ ਲੋਕਾਂ ਨੂੰ ਗਾਂਹ ਵਧਣ ਦੀ ਪ੍ਰੇਰਿਤ ਕਰੀਏ ਔਰ ਉਹਨਾਂ ਨੇ ਇਹ ਕੀਤਾ। ਮੈਂ ਬਨਾਰਸ ਦੇ ਵਿੱਚ ਸੀਗਾ 1995 ਦੇ ਵਿੱਚ, ਉੱਥੇ ਮੈਨੂੰ ਮੌਕਾ ਮਿਲਿਆ ਸੀ ਸਰਨ ਦੀ ਮਨੁੱਖਤਾ ਸੇਵਾ ਕਰਨ ਦਾ। ਅਸੀਂ ਬਨਾਰਸ ਦੇ ਵਿੱਚ ਰਹਿੰਦੇ ਸੀ ਅਤੇ ਉੱਥੇ ਕਿਸੇ ਗਰੀਬ ਦੀ ਹੋਈ ਟਿਊਸ਼ਨ ਬੱਚਿਆਂ ਦੀ ਹੁੰਦੀ ਸੀ, ਗੁਰਦਾਸ ਨੇ ਆਪਣੇ ਹੱਥੋਂ ਉੱਥੋਂ ਮਹਾਰਾਜ ਦਾ ਹੁਕਮ ਹੁੰਦਾ ਸੀ ਕਿ ਕਿਸੇ ਬੱਚੇ ਦੀ ਜੇ ਕੋਈ ਆਉਂਦਾ ਆ ਹੈਲਪ ਲਈ ਤਾਂ ਰਹਿਣਾ ਨਹੀਂ। ਜਿਹੜੇ ਗਰੀਬ ਲੋਕ ਹੁੰਦੇ ਸੀ ਜਿਹਨਾਂ ਦੀਆਂ ਬੱਚੀਆਂ ਦੀ ਮੈਰਿਜ ਦੀ ਪ੍ਰੋਬਲਮ ਆਉਂਦੀ ਸੀ, ਉਹਨਾਂ ਦੀ ਮੈਰਿਜ ਨੂੰ ਉੱਥੇ ਉਸ ਟਾਈਮ ਅਬਾਊਟ 21,000 ਰੁਪੀਸ ਦਿੱਤੇ ਸੀ, 11,000 ਰੁਪੀਸ ਜਿਤਨੀ ਵੀ ਲੋੜ ਹੁੰਦੀ ਉਹ ਦਿੰਦੇ ਸੀ। ਇਹ ਨਹੀਂ ਸੀ ਕਿ ਡੇਰਾ ਸੱਚਖੰਡ ਵੱਲਾਂ ਜਸਟ ਓਨਲੀ ਵਰਕ ਫਾਰ ਡੇਰੇ ਵਾਸਤੇ ਕਰਦਾ ਸੀ। ਡੇਰਾ ਸੱਚਖੰਡ ਵੱਲਾਂ ਔਰ ਸੰਤ ਰਾਮਾਨੰਦ ਮਹਾਰਾਜ ਜੀ ਦੀ ਜਿਹੜੀ ਸੋਚ ਸੀ ਸਿਰਫ ਆਪਣੀ ਕਮਿਊਨਿਟੀ ਗਰੀਬ ਵਰਗ ਦੇ ਉਹਨਾਂ ਬੱਚਿਆਂ ਲਈ ਸੀ ਔਰ ਉਹ ਇਹ ਸੋਚਦੇ ਸੀ, ਉਹ ਹਮੇਸ਼ਾ ਕਿਹਾ ਕਰਦੇ ਸੀ ਇਹ ਜਿਹੜੇ ਬੱਚੇ ਆ ਇਹ ਸਾਡਾ ਆਉਣ ਵਾਲਾ ਭਵਿੱਖ। ਅੱਜ ਜਿਹੜੀ ਯੰਗ ਜਨਰੇਸ਼ਨ ਉੱਠ ਪਈ ਹੈ ਔਰ ਇੰਗਲੈਂਡ, UK, ਅਮੈਰੀਕਾ ਔਰ ਯੂਰਪ ਦੇ ਵਿੱਚ ਜਿਹੜੇ ਬੱਚੇ ਆ ਉਹ ਵੀ ਅੱਜ ਮਹਾਰਾਜ ਜੀ ਨੂੰ ਇਸ ਤਰ੍ਹਾਂ ਪਿਆਰ ਦੇ ਨਾਲ ਮਿਲਦੇ ਵਰਤੇ ਯਾਦ ਕਰਦੇ ਆ, ਉਹਨਾਂ ਨੂੰ ਅੱਜ ਹੀ ਯਾਦ ਕਰਕੇ ਅਸੀਂ ਇਸ ਜਗ੍ਹਾ ਤੇ ਬੈਠੇ ਹਾਂ। ਔਰ ਸੰਤ ਰਾਮਾਨੰਦ ਮਹਾਰਾਜ ਜੀ ਦਾ ਇੱਕੋ ਇੱਕ ਸੰਦੇਸ਼ਾ ਇਹੀ ਆ ਕਿ ਜੇ ਇੱਥੇ ਗੁਰੂ ਘਰ ਦੇ ਵਿੱਚ ਉਹਨਾਂ ਨੇ ਪ੍ਰਚਾਰ ਕੀਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਅੱਗੇ ਲੈ ਕੇ ਔਰ ਸਾਨੂੰ ਜਾਂਦੇ ਜਾਂਦੇ ਸਾਡੇ ਰਮੇਸ਼ ਕਲੀਅਰ ਜੀ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਕਿਹਾ ਸੀ ਕਿ ਸੰਤ ਮਹਾਂਪੁਰਸ਼ਾਂ ਦੀ ਇੱਕ ਸ਼ਹੀਦੀ ਦੇਣੀ ਪਈ ਆ ਔਰ ਸਾਨੂੰ ਸ਼ਹੀਦੀ ਦੇ ਕੇ ਸਾਨੂੰ ਇੱਕ ਨਾਮ ਦੇ ਗਏ। ਅਸੀਂ ਸਾਡੇ ਮਾਲ ਸਾਹਿਬ ਨੇ ਕਿਹਾ ਕਿ ਸਕੂਲਾਂ ਦੇ ਵਿੱਚ ਅਸੀਂ ਰਵਿਦਾਸੀਆ ਲੈਂਦੇ ਹਾਂ, ਵੀ ਆਰ ਪ੍ਰਾਊਡ ਟੂ ਬੀ ਰਵਿਦਾਸੀਆ ਟੂਡੇ ਬਿਕੋਜ਼ ਆਫ ਸੰਤ ਰਾਮਾਨੰਦ ਜੀ। ਸੋ ਇਹਨਾਂ ਨੇ ਇੰਨੇ ਨੌਜਵਾਨਾਂ ਟਾਈਮ ਬਹੁਤ ਥੋੜ੍ਹਾ
आजाद टीवी यूके का मैं बहुत बहुत धन्यवाद करता। ये दास अज भी इन्नी है जिस वे आजाद टीवी यूके ओपन होया दास ने यदि सरेमनी की ओरिजिनल कट्टन का मौका भी दास मिले क्योंकि रमेश कलेर साहब जी के बहुत प्यार और ऑर्गनाइजेशन रहा काम किया और यह दास माण है और कलेर साहब का हर वेले धन्यवाद करते हैं और जिते भी कहें उ खड़े हैं और धन्यवाद करते रहेंगे। अज सतनामंद महाराज जी श्रद्धांजलि तौर पर मैं उन्होंने आप साहब सब जय गुरुदेव धन गुरुदेव कहता हाँ जय गुरुदेव ਤੇ ਸਾਡੇ ਤੋਂ ਮੁੰਬਈ ਤੋਂ ਜੋ ਆਏ ਆ ਸਾਡੇ ਰਾਮ ਟੇਕੇ ਜੀ ਤੇ ਉਹਨਾਂ ਨੂੰ ਆਪਣੇ ਪਤਾ ਨਹੀਂ ਹਿੰਦੀ 'ਚ ਬੋਲੋ ਜਾਂ ਇੰਗਲਿਸ਼ 'ਚ ਜਿਸ ਤਰ੍ਹਾਂ ਵੀ ਅੱਛਾ ਲੱਗੇ ਤਾਂ ਉਹ ਬੋਲ ਸਕਦੇ 2 ਮਿੰਟ ਦੇ ਲਈ ਤੁਸੀਂ ਜੋ ਵੀ ਕਹਿਣਾ ਚਾਹੁੰਦੇ ਆ ਤੇ ਉਹਨਾਂ ਤੋਂ ਬਾਅਦ ਅਸੀਂ ਭੁਪਿੰਦਰ ਹੀਰ ਜੀ ਤੇ ਉਹ ਰੈਡੀਗਨ ਜੀ ਅੱਜ ਮੈਂ ਦੂਸਰੀ ਵਾਰ ਯਹਾਂ ਪਰ ਆਇਆ ਹੂੰ ਰਮੇਸ਼ ਕਲੇਰ ਜੀ ਕੇ ਸਾਥ ਮੇਂ और मैं इतने सालों से मैंने देखा कि इंटरनेशनली अगर कोई आदमी मूवमेंट में काम कर रहा है तो मैंने रमेश क्लेर जिसमें जैसा आदमी आज तक नहीं देखा। आई एम वेरी थैंकफुल फॉर टू रमेश क्लेर जी जो सीईओ है जो चेयरमैन है आजाद टीवी के और मैं पहली बार इस संत रामानंद जी महाराज के बरसी पर अटेंड कर रहा हूँ। इसके पहले मुझे पता नहीं था और मैं बहुत खुशनसीब हूँ कि उन्होंने ये मौका मुझे पहली बार दिया। मुझे पता नहीं था कि ये फंक्शन इतना ग्रैंड होगा। उन्होंने मुझे सिर्फ बताया कि आप आ जाओ और मैंने सिर्फ उनके बोलने पे वहां से टिकट निकाल के आ गया। उन्होंने थोड़ा सा ब्रीफ में मुझे दिया लेकिन ये फंक्शन इतना ग्रैंड होगा और इतना सक्सेसफुल हो करेंगे कि मुझे मैं समझ नहीं पाया। यहाँ तक कि वो छोटे से छोटा बार का एक काम है ये भी रिजर्व लिखने का भी उन्होंने काम अपने हाथ में ले लिया था। तो हमने बोला कि हमको भी ये काम दे दीजिएगा। इतने मतलब वो मेहनती और डेडिकेटेड है और इतना बिजनेस में व्यस्त होने के बाद भी दिन रात उनके पास में मूवमेंट ही चलता है। और उन्होंने मुझे बताया कि मैं अभी इसके बाद में आगे 6 महीना से मैं लोगों का सेवा ही करना चाहता हूँ। पूरे वर्ल्ड घूमना चाहता हूँ। वर्ल्ड घूम के जितने भी गरीब लोग हैं उनके लिए जो भी काम मैं करना चाहता हूँ। और आई एम वेरी थैंक यू कि डॉक्टर बाबा साहब अम्बेडकर की वजह से आज मैं इंडिया से इधर आ सका। आज मैं अपने अलग भाई बहनों को मैं मिल सका। अलग अलग कंट्रीज के जो लोग हैं हम एक साथ हम लोग आ सके। नहीं तो शायद मैं इधर आ नहीं सकता था। मैं शायद मिल नहीं सकता था। शायद इंटरनेट नहीं कर सकता था। मैं जो भी है दिल से बात कर रहा हूँ। शायद मेरा प्रोटोकॉल थोड़ा सा ऊपर नीचे हो जाएगा लेकिन मैं फिर भी मैं लॉर्ड हुसैन साहब का भी शुक्रगुजार हूँ कि आपने इस मौके पे इतना अच्छा मौका दिया सभी लोगों को। और हम ब्रिटिश पार्लियामेंट के अंदर जाके ये प्रोग्राम अटेंड कर रहे हैं और वो पूरे लोग देख रहे हैं, दुनिया देख रही है और वी आर सो हैप्पी। मैं मैडम जी का भी बहुत शुक्रगुजार हूँ कि मेयर साहब पहले एससी के मेयर है और मेरे को बहुत गर्व है कि मैं आज उन लोगों के साथ में बैठा हूँ। आई एम सो हैप्पी। और मैं ये पूरा मैसेज यहाँ से इंडिया में लेकर आने वाला हूँ और बहुत सारे नए फ्रेंड्स हो गए। अगली बार फिर आऊंगा। मैं चाहता हूँ कि मैं सभी लोगों को आके आप लोगों के अलग अलग कंट्रीज में भी अगर आपके कोई इवेंट्स होते हैं तो हम जरूर ये करेंगे। तो बस इतना ही मैं आपको बताना चाहता हूँ। वेरी थैंकफुल। जय जय गुरुदेव। जय भी थैंक यू। थैंक यू श्री श्राम टेके जी। बहुत बहुत धन्यवाद। ਤੇ ਹੁਣ ਭੁਪਿੰਦਰ ਹੀਰ ਜੀ 2 ਜਾਂ 3 ਮਿੰਟ ਦੇ ਲਈ। ਉਸ ਤੋਂ ਬਾਅਦ ਸਾਡੇ ਕੌਂਸਲਰ ਰਾਮ ਕਿਸ਼ਨ ਮਹਿਮੀ ਜੀ ਤੇ ਉਹਨਾਂ ਨੂੰ ਟਾਈਮ ਦਿੱਤਾ।
Thank you, Rameshi. Respected Lord Hussain, the worship the male, Mindakoji, Tanti, Parano, Sai Guest, Jago De, Rameshi Nikalkiti, who Sai Speaker Nikalkiti. Kindene Jad Durda Khun Shahitaba, Takadir Badudi, Komani, the Santramanchi. ਉਹਨਾਂ ਨੇ ਖੂਨ ਡੋਲ ਕੇ ਮੇਰਾ ਖਿਆਲ ਹੈ ਕਿ ਸਾਡੇ ਸਮਾਜ ਦੀ ਤਕਦੀਰ ਬਦਲਣ ਦੇ ਲਈ ਉਸ ਦੀਆਂ ਜੜ੍ਹਾਂ ਦੇ ਵਿੱਚ ਇੱਕ ਇਹੋ ਜਿਹਾ ਫਿਊਲ ਪਾਇਆ, ਇਹੋ ਜਿਹਾ ਤੇਲ ਪਾਇਆ ਜਿਸ ਦੇ ਨਾਲ ਸਾਡੇ ਵਿੱਚ ਜਾਗਰਤੀ ਆਈ। ਸਤਿਗੁਰੂ ਕਬੀਰ ਜੀ ਨੇ ਵੀ ਲਿਖਿਆ, ਆਗ ਲਗੀ ਆਕਾਸ਼ ਮੇਂ ਝੜ ਝੜ ਪਰੇ ਅੰਗਾਰ, ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਗੁਰੂ ਰਵਿਦਾਸ ਜੀ ਨੇ ਵੀ ਇਹੀ ਕਿਹਾ ਸੀ, ਸਮਰੇ ਸਾਡੇ ਵਿਚਕਾਰ ਹਨ, ਹਮੇਸ਼ਾ ਹੀ ਸਾਡੇ ਵਿਚਕਾਰ ਹੈ। ਤੇ ਅੱਜ ਦ ਬੈਸਟ ਵੇ ਟੂ ਟ੍ਰਿਬਿਊਟ ਸੰਤ ਰਾਮਾਨੰਦ ਜੀ ਇਹੀ ਹੈ ਕਿ ਉਹਨਾਂ ਦੇ ਕੋਲੋਂ ਜੇ ਬਾਬਾ ਸਾਹਿਬ ਜੀ ਜੋ ਕਹਿ ਕੇ ਗਏ ਨੇ ਕਿ ਐਜੂਕੇਟ ਹੋਵੋ, ਯੂਨਾਈਟ ਹੋਵੋ, ਪੜ੍ਹੋ ਲਿਖੋ, ਸੰਘਰਸ਼ ਕਰੋ, ਜਦ ਤੱਕ ਅਸੀਂ ਸੰਘਰਸ਼ ਨਹੀਂ ਕਰਾਂਗੇ ਤਦ ਤੱਕ ਸਾਡੀ ਜ਼ਿੰਦਗੀ ਡਾਵਾਂ ਡੋਲਦੀ ਰਹਿਣ। ਆਓ ਆਪਾਂ ਅੱਜ ਇਹ ਵਾਅਦਾ ਕਰੀਏ, ਆਓ ਆਪਾਂ ਇੱਕ ਇਹ ਵਾਅਦਾ ਕਰੀਏ ਜੋ ਸਤਿਗੁਰੂ ਰਵਿਦਾਸ ਜੀ ਕਹਿ ਕੇ ਗਏ ਨੇ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ। ਉਹਨਾਂ ਨੇ ਸਾਨੂੰ ਭੇਟਾਂ ਬੱਕਰੇ ਤਰ੍ਹਾਂ ਇਕੱਠੇ ਹੋਣ ਲਈ ਨਹੀਂ ਕਿਹਾ, ਉਹਨਾਂ ਇੱਕ ਮੱਖੀਆਂ ਦੀ ਤਰ੍ਹਾਂ ਇਕੱਠੇ ਹੋਣ ਲਈ ਕਿਹਾ ਜਿਹਨਾਂ ਵਿੱਚ ਪਿਆਰ ਵੀ ਆ ਤੇ ਜੈਸ ਵੀ ਹੈ। ਥੈਂਕ ਯੂ, ਆਪ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਥੈਂਕ ਯੂ, ਥੈਂਕ ਯੂ ਪਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਸਾਡੇ ਕੌਂਸਲਰ ਰਾਮਕ੍ਰਿਸ਼ਨ ਮੰਮੀ ਜੀ ਜੋ ਬਾਂਸਕੋ ਤੋਂ ਆਏ ਆ ਡਾਲ ਸੁੰਦਰ, ਤੇ ਉਹ ਤਿੰਨ ਚਾਰ ਮਿੰਟ ਠੀਕ ਹੈ ਮੰਮੀ ਸਾਹਿਬ? ਮੰਚ ਪਰ ਉਪਸਥਿਤ ਲੋਰ ਹੁਸੈਨ ਸਾਹਿਬਾਨ, ਅਮਜੀਤ ਬਹੁਰਾ ਸਾਹਿਬਾਨ, ਸਾਡੇ ਬਹੁਤ ਸਤਿਕਾਰਯੋਗ ਮੇਰਿਸ ਫਰੋਮ ਈਲਿੰਗ ਲੰਡਨ ਬਿਟਾ ਸਾਹਿਬਾਨ, ਅਤੇ ਸਾਡੇ ਬਹੁਤ ਸਤਿਕਾਰਯੋਗ ਕੌਮ ਦੇ ਤੜਕ ਸੇਵਾਦਾਰ, ਬੇਖੌਫ ਸੇਵਾਦਾਰ, ਅਨਫਕ ਸੇਵਾਦਾਰ, ਆਜ਼ਾਦ ਜੀਵੀ ਦੇ ਕੌਮ ਦਾ ਮੈਂ ਥੋੜ੍ਹਾ ਪਕੜਤਾ ਦੋ ਮੈਂ ਹੱਥ ਰੱਤੇ ਤੋਂ। ਅੱਜ ਆਪਾਂ 20 ਤਰੀਕ ਸੋਮਵਾਰ 2022 ਨੂੰ ਉਸ ਮਹਾਨ ਸ਼ਖਸੀਅਤ, ਮਹਾਨ ਤਾਕਤ ਜਿਹਨੂੰ ਆਪਾਂ ਅੰਗਰੇਜ਼ੀ ਵਿੱਚ ਸਪਿਰਚੁਅਲ ਵਾਰੀਅਰ ਵੀ ਕਹਿ ਸਕਦੇ ਹਾਂ, ਜਿਹਦੇ ਸੂਰਬੀਰ ਜਿਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਆਸ਼ੀਰਵਾਦ ਲੈ ਕੇ, ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਆਸ਼ੀਰਵਾਦ ਲੈ ਕੇ ਅਤੇ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਆਸ਼ੀਰਵਾਦ ਲੈ ਕੇ ਆਪਣਾ ਜੋ ਜੀਵਨ ਸੀ ਉਹ ਰਵਿਦਾਸ ਜੀ ਉਪਮਾਉਣ ਨੂੰ ਸਮਰਪਿਤ ਕਰ ਦਿੱਤਾ, ਕਿਉਂਕਿ ਜੋ ਸਾਹਿਬ ਸ਼੍ਰੀ ਰਵਿਦਾਸ ਮਹਾਰਾਜ ਵਿਚਾਰਧਾਰਾ ਸੀ ਉਹਨਾਂ ਨੇ ਸੱਚੇ ਸੁੱਚੇ ਦਿਲੋਂ ਉਸ ਵਿਚਾਰਧਾਰਾ ਨੂੰ ਆਪਣੇ ਹਿਰਦੇ ਵਿੱਚ ਵਸਾਇਆ। ਤਨ ਮਨ ਅਰਕੋ ਪੂਜ ਰਾਵੋ ਗੁਰ ਪ੍ਰਸ਼ਾਦ ਨਿਰੰਜਨ ਪਾਓ, ਇਹ ਸ਼ਬਦ ਨੂੰ ਉਹਨਾਂ ਨੇ ਆਪਣੇ ਜ਼ਹਿਨ ਵਿੱਚ ਆਪਣੇ ਦਿਲ ਵਿੱਚ ਵਸਾ ਲਿਆ ਸੀ। ਰਾਤ ਦਿਨ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਨਾਲ ਅਸੀਂ ਨਾਲ ਸੀ, ਬਹੁਤ ਕਲੋਜ਼ ਸੀ, ਬਹੁਤ ਕਲੋਜ਼ ਸੀ। ਨਿਊਯਾਰਕ, ਪਿਟਸਬਰਗ, ਸੈਕਰਾਮੈਂਟੋ, ਚੂਬਾ ਸਿਟੀ, ਕੈਨੇਡਾ ਦੇ ਵਿੱਚ ਕਲੋਨ, ਕੈਲਾਗਰੀ, ਵੈਨਕੂਵਰ, ਟੋਰਾਂਟੋ, ਰਾਤ ਦਿਨ ਸਵੇਰ ਨੂੰ 1 ਵਜੇ 3 ਵਜੇ ਸੌਂਦੇ ਸੀ, 4 ਵਜੇ ਫਿਰ ਉੱਠ ਕੇ ਸਿਮਰਨ ਕਰਕੇ ਮਹਾਰਾਜ ਦੀ ਸੇਵਾ ਕਰਦੇ ਸੀ। ਉਹਨਾਂ ਦੀ ਕਿਹੜੀ ਵਿਚਾਰਧਾਰਾ ਸੀ? ਐਜੂਕੇਸ਼ਨ ਮਾਧੋ ਵਿਦਿਆ ਹੀ ਕੀਨ ਵਿਵੇਕ ਦੀਪ ਮਲੀਨ, ਮੇਰੀ ਸਾਹਿਬਾ ਨੇ ਪਹਿਲੇ ਐਲਾਨ ਕਰ ਦਿੱਤਾ। ਅੱਜ ਤੋਂ ਜਦੋਂ ਉਹ ਆਪਣੇ ਇਸ ਜਾਮੇ ਵਿੱਚ ਆਏ, ਪੰਜ ਭੂਤ ਜਾਮੇ ਵਿੱਚ ਆਏ, ਪੰਜ ਚੋਲੇ ਵਿੱਚ ਆਏ, ਐਲਾਨ ਕਰ ਦਿੱਤਾ ਕਿ ਜੇ ਤੁਹਾਡੇ ਕੋਲ ਵਿਦਿਆ ਨਹੀਂ ਤੇ ਤੁਹਾਡਾ ਅੰਦਰਲਾ ਜਿਹੜਾ ਦੀਵਾ ਆ ਜਿਹਨੂੰ ਤੁਹਾਨੂੰ ਇੰਸਪਾਇਰ ਕਰਨਾ, ਜੇ ਤੁਹਾਨੂੰ ਇਨਲਾਈਟਨ ਕਰਨਾ ਉਹ ਬੁਝਿਆ ਹੋਵੇ ਤਾਂ ਤੁਸੀਂ ਅੱਗੇ ਨਹੀਂ ਵੱਧ ਸਕਦੇ। ਉਸੇ ਵਿਚਾਰਧਾਰਾ ਨੂੰ ਬਾਬਾ ਸਾਹਿਬ ਡਾਕਟਰ ਅੰਬੇਦਕਰ ਐਜੂਕੇਟ ਐਜੂਕੇਟ ਉਹ ਬਣਾਈ। ਇਹ ਨਾਰਾ ਆਇਆ ਕਿੱਥੋਂ, ਕਿੱਥੋਂ ਇਹ ਨਾਰਾ ਆਇਆ? ਐਜੂਕੇਟ ਦਾ ਮਤਲਬ ਵੀ ਨੀਡ ਟੂ ਕਲੈਕਟ ਔਲ ਅਵਰ ਇੰਟੈਲੀਜੈਂਸੀ, ਐਜੂਕੇਟ
we need to collect all our organize, we need to collect all our forces in Social Democrat Party. England de vich 1883 de vich ਇਹ ਉਹਨੇ ਆਪਣੇ ਮੈਨੀਫੈਸਟੋ ਵਿੱਚ ਲਿਖਿਆ ਸੀ ਤੇ ਸਾਡੇ ਮਹਾਨ ਤੜਕ ਵੀ ਸਿਰ ਤੇ ਕੱਪੜ ਲੈ ਕੇ ਬਾਹਰ ਨਿਕਲਣਾ ਪੈਂਦਾ ਹੈ ਸਿਰ ਤੇ ਕੱਪੜ ਬੰਨ ਕੇ ਬਾਹਰ ਨਿਕਲਣਾ ਪੈਂਦਾ ਹੈ ਇਸ ਕਰਕੇ ਉਸ ਸਮੇਂ ਜੋ ਸਾਡੇ ਸਮਾਜ ਵਿੱਚ ਭਾਰਤ ਵਿੱਚ ਜਿਹੜਾ ਸ਼ਾਸਨ ਮਾਰਿਆ ਸਾਡਾ ਸਮਾਜ ਰਹਿੰਦਾ ਸੀ ਅਬਰੋਡ ਵੀ ਜਿਹੜਾ ਸਾਡਾ ਸਮਾਜ ਰਹਿੰਦਾ ਸੀ ਉਹਨਾਂ ਦੇ ਵਿੱਚ ਇੰਨਾ ਜੋਸ਼ ਆਇਆ ਕੋਈ ਏਦਾਂ ਦੀ ਅੱਖ ਨਹੀਂ ਹੋਊਗੀ ਜਿਹੜੀ ਨਮਨ ਨਹੀਂ ਹੋਈ 2009 ਦੇ ਵਿੱਚ ਐਡਾ ਵੱਡਾ ਡੈਮੋਸਟ੍ਰੇਸ਼ਨ ਲੰਡਨ ਦੇ ਵਿੱਚ ਆਰਗੇਨਾਈਜ਼ ਕੀਤਾ ਜਿਹਦੇ 15 ਤੋਂ ਲੈ ਕੇ 20,000 ਮੁਜ਼ਾਹਰਕਾਰੀ ਹਾਜ਼ਰ ਹੋਏ ਤੇ ਮੇਰੇ ਛੋਟੀ ਵੀ ਪਰਮੇਸ਼ ਪਲੇਅਰ ਦਾ ਮੈਨੂੰ ਟੈਲੀਫੋਨ ਆਇਆ ਇਹਨੇ ਮੇਰੇ ਸਾਹਮਣੇ ਕਿਹਾ ਹਾਂਜੀ ਕਹਿੰਦੇ ਜਿਹੜੇ ਸਰਗਰਮ ਲੋਕ ਆ ਜਿਹੜੀਆਂ ਰਾਕਸ਼ ਬੁੱਧੀਆਂ ਆ ਜੇ ਡੀਮਨ ਹੋ ਗਿਆ ਉਹ ਕਹਿੰਦੇ ਜੀ ਮੁਜ਼ਾਹਰ ਦੇ ਪਿੱਛੇ ਆ ਕੇ ਮੈਨੂੰ ਨਾ ਆਤੇ ਮੇਰੇ ਕੋਲ ਗਵਾਹ ਬੈਠੇ ਆ ਮੇਰੇ ਕੋਈ ਗੱਲ ਨਹੀਂ ਉਹਨੂੰ ਕਹਿ ਦਿਓ ਹੈਗਾ ਉਸ ਗੱਲ ਨੂੰ ਮੇਰੇ ਹਿਰਦੇ ਵਿੱਚ ਉਹਨੇ ਇੱਕ ਬਹੁਤ ਛੇਕ ਕੀਤਾ ਕਿ ਮੈਂ ਫਿਰ ਇਹ ਲੇਖ ਕੱਢਿਆ ਪਾਰਟੀ ਦਾ ਆਪਣੀ ਫੋਟੋ ਦਿੱਤੀ ਥੱਲੇ ਆਪਣਾ ਨੰਬਰ ਦਿੱਤਾ ਮੈਂ ਆਪਣਾ ਟੈਲੀਫੋਨ ਨੰਬਰ ਚੇਂਜ ਨਹੀਂ ਕੀਤਾ ਕਿ ਅੱਜ ਸਾਡੀ ਜਿਹੜੀ ਸਾਡੀ ਕੌਮ ਦੀ ਜਗਤ ਪ੍ਰਸਿੱਧ ਸਾਡੀ ਗਾਇਕਾ ਹੈ ਮਿਸ਼ਨਰੀ ਗਾਇਕਾ ਮੌਕਾ ਜੀ ਮੈਂ ਉਹਨਾਂ ਨੂੰ ਵੀ ਸਨਮਾਨ ਕਰਨਾ ਕਿ ਆਪ ਕੇ ਉਹਨਾਂ ਨੂੰ ਅਰਪਣ ਕਰਕੇ ਬੁੱਕ ਵੀ ਇੱਕ ਹੈਗੀ ਉਹ ਵੀ ਕਰਦਾ ਵੀ ਇਹਦਾ ਵੀ ਕਰਾਂ ਇਹਦਾ ਨਾਂ ਲਿਖਿਆ ਸੀ ਬਿਆਨਾ ਖਾਨ ਅਰਦਾਸੀ ਔਰ ਕੌਮ ਅਤੇ ਭਾਈਚਾਰਾ ਤੈਨੂੰ ਬਹੁਤ ਹੈ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਸਮਰਪਿਤ ਕਰ ਦਿੰਦੇ ਆ ਉਦੋਂ ਤੁਹਾਨੂੰ ਮੌਤ ਦਾ ਖੌਫ ਨਹੀਂ ਰਹਿੰਦਾ ਇਸ ਕਰਕੇ ਸਮੇਂ ਦੀ ਨਿਜਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਦਿਲ ਕਰਦਾ ਮੈਂ ਬਹੁਤ ਕਿਉਂਕਿ ਬਾਣੀ ਦੇ ਵਿੱਚ ਆਪਣੇ ਸੰਤ ਕੀ ਸ਼ਰਨ ਸੰਤ ਸ਼ਰਨ ਜੋਜਨ ਪਰੇ ਸੋਜਨ ਉਧਰਨ ਹਾਰ ਸੰਤ ਕੀ ਚਿੰਤਾ ਨਾਨਕਾ ਬਹੁਤ ਬਹੁਤ ਕਰਤਾਰ ਸੰਤ ਕਾ ਦੁਖੀ ਕਿਸੇ ਕਾ ਨਹੀਂ ਮਿਹਤਰ ਸੰਤ ਕੇ ਦੁਖੀ ਉਤਰ ਗਿਆ ਸਾਡੇ ਏਡੇ ਵੱਡੇ ਮਹਾਨ ਸੰਤ ਨੂੰ ਉਹਨਾਂ ਨੇ ਸ਼ਹੀਦ ਕੀਤਾ ਪਰ ਇੱਕ ਗੱਲ ਮੈਂ ਜ਼ਰੂਰ ਕਹਿ ਦਵਾਂ ਕਿ ਮੈਂ ਇਹਦਾ ਡਰ ਨਹੀਂ ਕਰੇ ਰੱਖਿਆ ਕਰਦਾ ਸਾਡੀ ਜੋ ਬਿਆਨਾਂ ਦੇ ਲੋਕ ਸੀ ਉਹਨਾਂ ਦੀਆਂ ਵੀ ਅਣਗਹਿਲੀਆਂ ਹੈਗੀਆਂ ਉਹ ਅਣਗਹਿਲੀਆਂ ਛੁਪ ਨਹੀਂ ਰਹਿਣੀਆਂ ਉਹਨਾਂ ਨੂੰ ਅਜੇ ਟਾਈਮ ਲੱਗੂਗਾ ਕਿਉਂਕਿ ਜਦੋਂ ਛੁਪੀ ਜੀ ਗੱਲ ਕਰੀ ਵੀ ਸੱਚ ਜਿਹੜੀ ਹੈ ਸੱਚ ਬਰੋਬਰ ਤਾਂ ਆਪਣੇ ਝੂਠ ਬਰੋਬਰ ਪਾਪ ਜਿਨਕੇ ਭਲੇ ਸੱਚ ਹੈ ਤਿਨਕੇ ਸਾਥ ਆਪ ਕਿ ਉਹ ਜਿਹੜੀਆਂ ਅਣਗਹਿਲੀਆਂ ਉਹ ਜਿਹੜੀਆਂ ਸਾਡੇ ਮਨ ਭਲਾਈ ਕਰਦੀਆਂ ਆ ਅਗਰ ਉਹਨਾਂ ਨੂੰ ਪਤਾ ਲੱਗਾ ਸੀ ਤਾਂ ਉਹਨਾਂ ਨੂੰ ਸਾਵਧਾਨ ਹੋਣਾ ਚਾਹੀਦਾ ਸੀ ਖੈਰ ਸਾਡੀ ਪਲੇਸ ਆ ਮੇਰੇ ਨਾਲ ਹੁਣ ਸਮਝ ਬਹੁਤ ਘੱਟ ਆ ਮੈਂ ਇਹਨਾਂ ਸ਼ਬਦ ਨਾਲ ਦੋ ਵਾਰ ਜੱਜ ਗਿਆ ਜੈ ਗੁਰਦੇਵ ਇਹਦੇ ਨਾਲ ਨਾਲ ਮੈਂ ਤੁਹਾਨੂੰ ਹੀ ਕਰਦਾ ਨਾਲ ਥੈਂਕ ਯੂ ਮੰਮੀ ਜੀ ਜਿਹਨਾਂ ਨੇ ਬਹੁਤ ਹੀ ਵਿਸਤਾਰ ਤੋਂ ਦੱਸਿਆ ਤੁਹਾਨੂੰ ਵੀ ਬਤਾਇਆ ਕਿ ਮੇਰਾ ਖਿਆਲ ਤਾਂ ਜਿੰਨੇ ਆਪਾਂ ਗਏ ਅਤੇ ਅੱਜ ਬੈਠੇ ਹਾਲ ਦੇ ਵਿੱਚ ਸਾਰਿਆਂ ਨੂੰ ਸੰਤ ਰਮਨਾਨੰਦ ਜੀ ਜੀਵਨੀ ਬਾਰੇ ਪਤਾ ਹੈ ਕੋਈ ਵੀ ਐਸਾ ਨਹੀਂ ਗਾ ਜਿਹੜਾ ਸੰਤ ਰਮਨਾਨੰਦ ਨੂੰ ਨਾ ਮਿਲਿਆ ਹੋਗਾ ਮੈਨੂੰ ਨਹੀਂ ਲੱਗਦਾ ਕੋਈ ਤੁਹਾਡਾ ਸ਼ਖਸ ਇੱਥੇ ਹੋਊਗਾ ਜਿਹੜਾ ਨਹੀਂ ਮਿਲਿਆ ਹੋਊਗਾ ਪਰ ਉਹਨਾਂ ਦੀ ਬਾਣੀ ਨਾ ਸੁਣੀ ਹੋਊਗੀ ਉਹਨਾਂ ਦੀ ਬਾਣੀ ਅੰਦਰ ਰੂਹ ਅੰਦਰ ਅੰਦਰ ਕਰ ਜਾਂਦੀ ਸੀਗੀ ਅਤੇ ਅਸੀਂ ਹੁਣ ਨਾਲ ਦੇ ਨਾਲ ਅਸੀਂ ਆਪਣਾ ਵੀ ਕੰਮ ਕਰਦੇ ਜਾਣਾ ਕਿ ਉਹ ਟਾਈਮ ਦੀ ਕਮੀ ਹੋ ਰਹੀ ਆ ਅਤੇ ਮੈਮ ਸਾਹਿਬ ਤੁਹਾਨੂੰ ਇੱਥੋਂ ਮੁਕਾ ਜਾ ਦਸ਼ੀ ਉੱਤਰ ਦੇਵਾਂ ਅੱਜ ਉੱਤਰ ਗਿਆ ਉਹਨਾਂ ਤੋਂ ਬਾਅਦ ਭੋਲਾ ਹੀਰ ਜੀ ਤੇ ਉਹਨਾਂ ਤੋਂ ਬਾਅਦ ਏਕਤਾ ਟੀਵੀ ਦੀ ਟੀਮ ਚੋਂ ਜਿਹੜੇ ਜੀ ਮਨ ਜੀ ਸਰਮਾ ਜੀ ਸਰਮਾ ਜੀ ਵਾਰ ਸਾਹਿਬ ਹਾਂਜੀ ਚਲੋ ਮੈਂ ਆ ਜਾ ਜੋ ਵੀ ਦੋ ਤਿੰਨ ਚਾਰ ਦੋ ਸਰਮਾ ਜੀ ਆ ਜਾਓ ਹਾਂਜੀ
ਬਾਕੀ ਮੈਂ ਕਿਸੇ ਮੇਰੇ ਵੀਰ ਨੇ ਟਾਈਮ ਲੈਣਾ ਨਾ ਜੀ ਬੋਲਣ ਦਾ ਮੈਨੂੰ ਟਾਈਮ ਲੈ ਪਲੀਜ਼ ਨਾਮ ਦੇ ਦਿਓ ਮੇਰੇ ਕੋਲ ਦੋ ਤਿੰਨ ਨਾਮ ਤਾਂ ਆ ਚੁੱਕੇ ਆ ਜੇ ਇੰਸਟਾ ਟੀਵੀ ਵਾਲਿਆਂ ਦੇ ਬਾਕੀ ਜੇ ਹੋਰ ਕਿਸੇ ਨੇ ਵੀ ਟਾਈਮ ਲੈਣਾ ਤਾਂ ਉਹ ਮੈਨੂੰ ਦੱਸ ਸਕਦਾ ਪਲੀਜ਼ ਬਾਅਦ ਚ ਨਾਰਾਜ਼ਗੀ ਨਹੀਂ ਆਪਾਂ ਕਰਨੀ ਕਿ ਤੁਹਾਨੂੰ ਵੀ ਹੁਣ ਟਾਈਮ ਦੇ ਦਿੱਤਾ ਮੈਂ ਤੁਹਾਨੂੰ ਕਿਹਾ ਵੀ ਜੇ ਕਿਸੇ ਨੇ ਬੋਲਣਾ ਚਾਹੁੰਦਾ ਮੈਨੂੰ ਦੱਸ ਦੇ ਨਾਮ ਦੇ ਦਿਓ ਹਾਂ ਤੁਹਾਡਾ ਸਮਾਜੀ ਤੁਹਾਡਾ ਨਾਮ ਆ ਮੈਂ भूते प्रिंस सोहनलाल संतोष पापा भी देख रहे थे अभी गए अभी सोने गए होंगे विलास एक बज गए Is Mr. Afan Sheikh is doing the live for me, and thank you, Afan, for giving this help to me and always, our. अगे तो अगे सारे ओही लखन क्लेयर जी शेयर कर दो ना शेयर लाइव देख रहे संत रामानंद जी का जन्म जलंधर जिले के एक छोटे जे पिंड रामदासपुर छब्बी फरवरी 1952 संत रामानंद जी ने नवाबा कॉलेज जलंधर तो शिक्षा प्राप्त की। संत डेरा सचखंड बंधा
ਵਿੱਚ ਸੰਤਾਂ ਦੀ ਸ਼ਰਨ ਲਈ ਅਤੇ ਲੱਖਾਂ ਹੀ ਜੀਵਾਂ ਨੂੰ ਨਾਮ ਪ੍ਰਾਪਤੀ ਵੱਲ ਪ੍ਰੇਰਿਤ ਕੀਤਾ। ਗੁਰੂ ਪਿਆਰਿਓ, ਨਿਰਭਾ ਅਤੇ ਦਇਆ ਸੰਤਾਂ ਦੇ ਗੁਣ ਆਖੇ ਜਾ ਸਕਦੇ ਹਨ। ਸਾਡੇ ਵਿੱਚ ਬਹੁਤ ਸਾਰੇ ਸਾਡੇ ਭੈਣ ਭਰਾ ਹਨ ਕਿ ਜਿਨ੍ਹਾਂ ਨੂੰ ਸੰਤ ਰਾਮਾਨੰਦ ਜੀ ਦੇ ਨੇੜੇ ਹੋ ਕੇ ਉਹਨਾਂ ਦੇ ਨਾਲ ਮੌਕਾ ਮਿਲਿਆ ਹੋਵੇਗਾ। ਆਪਣੇ ਜਨਮ ਦੇ ਆਧਾਰ 'ਤੇ ਆਪਾਂ ਇਸ ਤਰ੍ਹਾਂ ਜਾਣ ਸਕਦੇ ਹਾਂ ਕਿ ਆਪ ਜੀ ਦੀ ਜ਼ਿੰਦਗੀ ਸੱਚ ਵਿੱਚ ਧਾਰੀ ਹੋਈ ਸੀ। ਆਪਾਂ ਸਾਰੇ ਇਹ ਜਾਣਦੇ ਹਾਂ ਕਿ ਸੱਚ ਉੱਪਰ ਪਹਿਰਾ ਦੇਣ ਵਾਲਿਆਂ ਦੀ ਹਮੇਸ਼ਾ ਹੀ ਬੜੋਤਾ ਹੁੰਦੀ ਹੈ ਅਤੇ ਅੱਜ ਵੀ ਹੋ ਰਹੀ ਹੈ। ਇਸ ਸੱਚ ਉੱਪਰ ਦਿੱਤਾ ਪਹਿਰਾ ਸਤਿਗੁਰੂ ਗੁਰਦਾਸ ਮਹਾਰਾਜ ਜੀ ਨੇ ਅਤੇ ਉਸ ਸਮੇਂ ਦੇ ਪੁਜਾਰੀ ਕਲਾਸ ਨੂੰ ਬਨਾਰਸ ਵਿੱਚ ਆਖਿਆ ਕਿ ਪਰਮਾਤਮਾ ਦੀ ਭਗਤੀ ਕਰਨੀ ਤੁਹਾਡੇ ਪਿਤਾ ਦੀ ਜਾਇਦਾਦ ਨਹੀਂ। ਗੁਰੂ ਸਾਹਿਬ ਨੇ ਆਪਣੇ ਵਾਪਾ ਨਾ ਹੀ ਕਿਸੇ ਕੋ ਵਾਮਨ ਕੋ ਰਾਜਾ, ਕਿਉਂਕਿ ਉਸ ਸਮੇਂ ਪਰਮਾਤਮਾ ਦੀ ਭਗਤੀ, ਕਿਉਂਕਿ ਉਹਨਾਂ ਨੇ ਇਹ ਸਮਝਾਇਆ ਕਿ ਹਰ ਇੱਕ ਇਨਸਾਨ ਬਰਾਬਰ ਹਨ, ਹਰ ਇੱਕ ਨੂੰ ਅਧਿਕਾਰ ਹੈ ਪਰਮਾਤਮਾ ਦੀ ਭਗਤੀ ਕਰਕੇ ਉਸ ਪਰਮਾਤਮਾ ਦੇ ਨਾਲ ਮਿਲਾਪ ਕਰ ਸਕਦੇ ਹਨ। ਇਸੇ ਤਰ੍ਹਾਂ ਹੀ ਸੰਤ ਰਾਮਾਨੰਦ ਜੀ ਨੇ ਵੀ ਉਸ ਸੱਚ ਦੀ ਗੱਲ ਕਰਦੇ ਹੋਏ ਆਪਣੇ ਇੱਕ ਸ਼ਬਦ ਵਿੱਚ ਜ਼ਿਕਰ ਕੀਤਾ, ਕਦੇ ਬੇੜੀਆਂ ਪਾਪ ਦੀਆਂ ਨਹੀਂ ਪਾਪ ਸਾਗਰ ਵਿੱਚ ਤਰੀਆਂ, ਬੇਲਾਂ ਧਰਨ ਦੀਆਂ ਵਿੱਚ ਦਰਗਾਹ ਦੇ ਹਨ। ਸੰਤ ਰਾਮਾਨੰਦ ਜੀ ਦੇ ਦੱਸਣ ਅਨੁਸਾਰ ਕਦੇ ਵੀ ਪਾਪ ਦੀ ਬੇੜੀ ਗੁਰਮੁਖੋ ਪਾਪ ਸਾਗਰ ਵਿੱਚ ਨਹੀਂ ਤਰ ਸਕਦੀ। ਆਪਾਂ ਇਹ ਦਾਅਵੇ ਨਾਲ ਆ ਸਕਦੇ ਹਾਂ ਕਿ ਜਿਨ੍ਹਾਂ ਨੇ ਵੀ ਇਸ ਦੁਨੀਆਂ ਦੇ ਅੰਦਰ ਆ ਕੇ ਸੱਚ ਦੀ ਗੱਲ ਕੀਤੀ ਉਹਨਾਂ ਨੂੰ ਬਾਹਰਲੀ ਦੁਨੀਆਂ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਆਪ ਸਾਰੇ ਆਪਾਂ ਫਲੀਫਾਂ ਜਾਣਦੇ ਹਾਂ, ਹੁਣ ਸਵਾਲ ਪੈਦਾ ਹੁੰਦਾ ਕਿ ਉਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮੈਂ ਬੇਨਤੀ ਕਰਾਂ ਇਸ ਕਰਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕਿ ਝੂਠ ਦੀ ਇਹ ਖੂਬੀ ਹੈ, ਇਹ ਵਿਸ਼ੇਸ਼ਤਾ ਕਿ ਝੂਠ ਦੀ ਇਸ ਕਰਕੇ ਝੂਠ ਆਪਣੇ ਉੱਪਰੋਂ ਕਦੇ ਕਿਸੇ ਨੂੰ ਲੰਘਣ ਨਹੀਂ ਦਿੰਦਾ। ਝੂਠ ਇਹ ਚਾਹੁੰਦਾ ਕਿ ਸਾਡੇ ਸਾਰੇ ਹੀ ਸਾਡੇ ਪੈਰਾਂ ਦੇ ਥੱਲੇ ਰਹਿਣ, ਤੇ ਝੂਠ ਕਿਸੇ ਨੂੰ ਦੂਸਰੇ ਨੂੰ ਬਰਾਬਰੀ ਤਾਂ ਦੇ ਸਕਦਾ, ਆਪਣੇ ਪੈਰਾਂ ਥੱਲੇ ਤਾਂ ਰੱਖ ਸਕਦਾ, ਪਰ ਕੋਈ ਝੂਠ ਦੇ ਉੱਪਰ ਦੀ ਲੰਘ ਜਾਵੇ ਤੇ ਗੁਰਮੁਖੋ ਉਸ ਨੂੰ ਇਹ ਪਰਵਾਹ ਨਹੀਂ। ਇਸ ਕਰਕੇ ਸੱਚ ਦੇ ਉੱਪਰ ਪਹਿਰਾ ਦੇਣ ਲਈ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਆਪਾਂ ਪਿਛਲੇ ਇਤਿਹਾਸ ਵੱਲ ਜੇਕਰ ਝਾਤੀ ਮਾਰ ਕੇ ਦੇਖ ਲਈਏ ਤਾਂ ਆਪਾਂ ਸਪਸ਼ਟ ਕਰ ਸਕਦੇ ਹਾਂ ਕਿ ਇਸ ਸਮਾਜ ਨੇ ਕਿਸੇ ਨਾਲ ਵੀ ਇਨਸਾਫ ਨਹੀਂ ਕੀਤਾ। ਗੁਰੂ ਰਵਿਦਾਸ ਜੀ ਨੂੰ ਦੇਖ ਲਓ ਕਿੰਨੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ, ਗੁਰੂ ਸਾਹਿਬਾਂ ਨੂੰ ਤਵੀਆਂ ਦੇ ਉੱਪਰ ਬੈਠਣਾ ਪਿਆ ਤੇ ਗੁਰੂ ਨਾਨਕ ਦੇਵ ਜੀ ਨੂੰ ਉਸ ਸਮੇਂ ਦੇ ਕਰਾਈਆ ਕਿਹਾ ਗਿਆ, ਭੂਤਨਾ ਕਿਹਾ ਗਿਆ, ਬਤਾਲਾ ਆਖਿਆ ਗਿਆ। ਸੁਕਰਾਤ ਨੂੰ ਜ਼ਹਿਰ ਦਿੱਤੀ ਗਈ ਮੀਰਾਬਾਈ, ਜੋ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੀ ਛੱਤ ਵਿੱਚ ਆਈ ਤੇ ਉਹਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਔਰੰਗਜ਼ੇਬ ਨੇ ਕੋਈ 14 ਸੂਫੀ ਫਕੀਰ ਕਿ ਜਿਨ੍ਹਾਂ ਨੇ ਇਹ ਸੱਚ ਉੱਪਰ ਪਹਿਰਾ ਦਿੱਤਾ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸਰਬੰਤ ਸ਼ਾਹ ਤ੍ਰਿਵੇਦੀ ਦੀ ਪੁੱਠੀ ਕੱਲ ਉਤਾਰ ਦਿੱਤੀ ਗਈ। ਕਿਉਂ ਉਤਾਰ ਦਿੱਤੀ ਗਈ? ਇਸ ਕਰਕੇ ਉਤਾਰ ਦਿੱਤੀ ਗਈ ਕਿ ਉਹਨਾਂ ਨੇ ਇੱਥੇ ਆਣ ਕੇ ਸੱਚ ਦੀ ਗੱਲ ਕੀਤੀ। ਮੁਹੰਮਦ ਸਾਹਿਬ ਜੀ ਜਿਹਨਾਂ ਨੂੰ ਕਿ ਅੱਜ ਸਾਰਾ ਹੀ ਇਸਲਾਮ ਜੱਟ ਮੰਨ ਰਿਹਾ, ਆਪਾਂ ਸਾਰੇ ਹੀ ਭਲੀ ਭਾਂਤ ਜਾਣਦੇ ਹਾਂ ਕਿ ਇਹਨਾਂ ਦੇ ਦੰਦ ਤੋੜ ਦਿੱਤੇ ਗਏ ਅਤੇ ਮੱਕੇ ਵਿੱਚੋਂ ਕੱਢ ਕੇ ਮਦੀਨੇ ਵਿੱਚ ਭੇਜ ਦਿੱਤੇ। ਈਸਾਈ ਧਰਮ ਦੀ ਵੀ ਦੇਖ ਲਓ ਹਿਸਟਰੀ ਆਫ ਜੀਸਸ ਕ੍ਰਾਈਸਟ ਦੀ ਵੀ ਤਸਵੀਰ ਸਾਡੇ ਸਾਰਿਆਂ ਦੇ ਸਾਹਮਣੇ ਹੈ, ਕਿਉਂਕਿ ਮੈਂ ਬੇਨਤੀ ਕਰਾਂ ਕਿ ਦੁਨੀਆਂ ਦੇ ਅੰਦਰ ਸੱਚ ਉੱਪਰ ਪਹਿਰਾ ਦੇਣ ਵਾਲੇ ਸਦਾ ਹੀ ਆਉਂਦੇ ਰਹਿਣਗੇ ਅਤੇ ਆਉਂਦੇ ਰਹਿਣਗੇ। ਮੈਨੂੰ ਗੁਰਬਾਣੀ ਦੀ ਇੱਕ ਵਾਰੀ ਯਾਦ ਆ ਗਈ, ਇੱਕ ਜਗ੍ਹਾ ਤੇ ਜ਼ਿਕਰ ਮਿਲਦਾ, ਆਪਣੇ ਹੋਰ ਭਾਈ ਸਾਹਿਬ ਹੋਣੀ ਇੱਥੇ ਇਹਦਾ ਜ਼ਿਕਰ ਕੀਤਾ ਕਿ ਅੱਗ ਲੱਗੀ ਆਕਾਸ਼ ਨੇ ਚੜ ਚੜ ਪੈ ਕੰਗਿਆਰ, ਸਾਤਨ ਹੁੰਦੇ ਜਗਤ ਨੇ ਤੇ ਜਲ ਮਰਦਾ ਸੰਸਾਰ। ਕਿਉਂਕਿ ਇਸ ਦੁਨੀਆਂ ਉੱਪਰ ਜਦੋਂ ਵੀ ਸੱਚ ਉੱਪਰ ਪਹਿਰਾ ਦੇਣ ਵਾਲੇ ਹੋਣਗੇ ਨਹੀਂ ਹੋਣਗੇ ਤਾਂ ਇਸ ਸੰਸਾਰ ਦੀ ਹੋਂਦ ਨਹੀਂ ਰਹਿ ਸਕਦੀ। ਗੁਰੂ ਅਰਜਨ ਦੇਵ ਜੀ ਨੇ ਵੀ ਸ਼੍ਰੀ ਰਾਹ, ਜੋ ਕਿ ਪੰਨਾ 89 ਉੱਪਰ ਦਰਜ ਹੈ, ਉਹਨਾਂ ਨੇ ਬਿਆਨ ਕੀਤਾ
ਜੁਗੋ ਜੁਗ ਜੁਗੋ ਜੁਗ ਸਦ ਪੀੜ੍ਹੀ ਗੁਰ ਚੱਲਣ ਦੀ ਇਸ ਦਾ ਪਾਵੇ ਨਹੀਂ ਕਿ ਗੁਰੂ ਦੀ ਪੀੜ੍ਹੀ ਬੰਦ ਹੋ ਗਈ ਸਰੋਤਿਓ ਕਿਉਂਕਿ ਜੋ ਗੁਰੂ ਪਿਆਰਿਓ ਅੱਜ ਆਪਾਂ ਉਸ ਮਹਾਨ ਸ਼ਖੀਅਤ ਦੀ ਯਾਦ ਵਿੱਚ ਇਕੱਠ ਹੋਏ ਹਾਂ ਇਹਨਾਂ ਨੇ ਸਤਿਗੁਰੂ ਦਾਸ ਮਾਤਾ ਦੀਆਂ ਸਿੱਖਿਆਵਾਂ ਨੂੰ ਹਿੰਦੁਸਤਾਨ ਤੇ ਨਹੀਂ ਤੇ ਵਿਦੇਸ਼ਾਂ ਦੇਸ਼ਾਂ ਦੇ ਵਿੱਚ ਵੀ ਇਹਨਾਂ ਨੇ ਅੱਗੇ ਵਧਾਇਆ ਤੇ ਉਹਨਾਂ ਨੂੰ ਵੀ ਕਿਉਂਕਿ ਇਹ ਇਨਸਾਨ ਅੱਜ ਤੋਂ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿਉਂਕਿ ਇਸ ਕਰਕੇ ਸਰੋਤੀ ਆਪ ਨੂੰ ਪਤਾ ਹੀ ਹੈ ਕਿ ਅੱਜ ਆਪਾਂ ਗੁਰੂ ਪਿਆਰਿਓ ਸਮਾਂ ਉਹਨਾਂ ਦੀ ਜ਼ਿੰਦਗੀ ਤੋਂ ਸਿੱਖ ਕੇ ਉਸ ਸੱਚ ਦੇ ਉੱਪਰ ਰਾਹ ਉੱਪਰ ਚੱਲਣਾ ਸਿੱਖ ਸਕੀਏ ਇਹੀ ਅਸਲ ਸ਼ਰਧਾਂਜਲੀ ਹੈ ਜੋ ਕਿ ਆਪਾਂ ਰਾਮਾਨੰਦ ਜੀ ਨੂੰ ਦੇ ਸਕਦੇ ਹਾਂ ਸਾਰਿਆਂ ਨੂੰ ਜ਼ਾਕਤ ਨੂੰ ਜਿਹੜਾ ਸਮਝੀਏ ਕਿਉਂਕਿ ਪਾਰਲੀਮੈਂਟ ਦੇ ਵਿੱਚ ਪ੍ਰੋਗਰਾਮ ਸਿਰਫ 15 ਮਿੰਟ ਦਾ ਰਹਿ ਗਿਆ ਹੈ ਤੇ ਕਾਫੀ ਬੁਲਾਰੇ ਜਿਹੜੇ ਆ ਸਾਡੇ ਕੋਲ ਰਹਿੰਦੇ ਆ ਆਪਣੇ ਵਿਚਾਰ ਸਾਂਝੇ ਕਰਨਗੇ ਹੁਣ ਅਰਦਾਸ ਚੰਦ ਸੋਢੀ ਜੀ ਗ੍ਰੀਸ ਤੋਂ ਆਏ ਨੇ ਸਾਡੇ ਮਹਿਮਾਨ ਤੇ ਦੋ ਤਿੰਨ ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ ਸੋ ਥੈਂਕ ਯੂ ਸੋ ਮਚ ਜੋ ਬੋਲੇ ਸੋ ਨਿਰਭੈ ਗੁਰਦਾਸ ਮਹਾਰਾਜ ਕੀ ਹੈ ਮੈਂ ਗ੍ਰੀਸ ਤੋਂ ਅਰਦਾਸ ਚੰਦ ਸੋਢੀ ਅੱਜ ਸੰਤ ਰਾਮਾਨੰਦ ਜੀ ਦੀ ਤੇਰੀ ਬਰਸੀ ਦੇ ਪਾਰਲੀਮੈਂਟ ਹਾਊਸ ਪਹੁੰਚਿਆ ਉਸ ਵਿੱਚ ਮੇਰੇ ਸਭ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਮੈਨੂੰ ਬੁਲਾਇਆ ਅਤੇ ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਹਾਂ ਜੈ ਗੁਰੂ ਜੀ ਧੰਨਵਾਦ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਸ਼ੋਰਟਕੱਟ ਕਰ ਦਿੱਤਾ ਹਾਂਜੀ ਉਹ ਮੰਨ ਨਹੀਂ ਰਹੇ ਹਾਂਜੀ ਹੋਲੈਂਡ ਤੋਂ ਸਾਡੇ ਸੁਰਜੀਤ ਰੱਤੂ ਜੀ ਹਾਂਜੀ ਸਾਰਿਆਂ ਨੂੰ ਦਿਆ ਕਰਦੀ ਅੱਜ 12 ਜਾਂ ਰਾਮਨਾਥ ਜੀ ਦਾ ਸ਼ਹੀਦੀ ਦਿਹਾੜਾ ਅਸੀਂ ਇੱਥੇ ਸਾਰੇ ਰਲ ਕੇ ਪਾਰਲੀਮੈਂਟ ਵਿੱਚ ਮਨਾ ਰਹੇ ਲੋਰਡ ਸਾਹਿਬ ਅਤੇ ਮੈਂ ਭਾਜੀ ਕਲੇਰ ਹੋਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਾਨੂੰ ਇੱਥੇ ਇਨਵਾਈਟ ਕੀਤਾ ਅਤੇ ਬਵਾਲਾ ਸਾਹਿਬ ਜੀ ਨਵੀਂ ਸਾਹਿਬ ਮੈਂ ਬਾਕੀ ਮਹਾਰਾਜ ਰਾਮਨਾਥ ਜੀ ਨੂੰ ਸਰਦਾਰ ਜੀ ਭੇਟ ਕਰਦਾ ਜੈ ਬਦੇ ਚਮਲਾ ਜੀ ਮੈਨੂੰ ਪਤਾ ਤੁਸੀਂ ਲੰਮਾ ਕੰਮ ਲੈ ਜਾਣਾ ਤੇ ਰੱਖਿਓ ਸ਼ੋਰਟ ਪਲੀਜ਼ ਠੀਕ ਹੈ ਜੀ ਕੋਈ ਟਾਈਮ ਆਪਾਂ ਕੋਲ ਵੱਧ ਤੋਂ ਵੱਧ 5-7 ਮਿੰਟ ਇਸ ਵੇਲੇ ਉਸ ਤੋਂ ਬਾਅਦ ਆਪਾਂ ਸਾਰੇ ਜਿਹੜੇ ਪੇਪਰ ਵਰਕ ਹੈ ਚੁੱਕ ਕੇ ਲੈ ਕੇ ਜਾਣਾ ਹੈ ਕੋਈ ਚੀਜ਼ ਛੱਡ ਕੇ ਨਹੀਂ ਜਾਣੀ ਤਾਂ ਕਿ ਇਸ ਕਰਕੇ ਆਪਾਂ ਨੂੰ 10-15 ਮਿੰਟ ਵਿੱਚ ਲੱਗ ਜਾਣੇ ਆ ਹਾਂਜੀ ਆਪਣੇ ਚਮਲਾ ਜੀ ਸਭ ਤੋਂ ਪਹਿਲਾਂ ਮੈਂ ਜਿਹਨੇ ਵੀ ਮੰਚ ਤੇ ਭੈਣ ਭਰਾ ਬੈਠੇ ਹਨ ਸਾਰਿਆਂ ਨੂੰ ਜੈ ਦੇ ਧੰਨਵਾਦ ਔਰ ਸੰਤ ਮਹਾਂਪੁਰਸ਼ਾਂ ਨੂੰ ਮੈਂ ਆਪਣੇ ਜਦੋਂ ਆਪਣੀ ਏਕਤਾ ਟੀਵੀ ਦੇ ਟੀਮ ਵੱਲੋਂ ਮਹਾਂਪੁਰਸ਼ਾਂ ਦਾ ਸਤਿਕਾਰ ਨਮਸਕਾਰ ਕਰਦਾ ਹਾਂ ਪੂਜਾ ਤੋਂ ਅਤੇ ਦੋ ਮਿੰਟ ਦਾ ਭਜਨ ਆਇਆ ਮੈਂ ਧਾਰਮਿਕ ਬੜੀ ਕਾਫੀ ਦੇਰ ਤੋਂ ਲਿਖਿਆ ਸੀ ਮੇਰੇ ਦੋਸਤ ਨੇ ਲਿਖਿਆ ਛੋਟ ਕੋਟੇ ਹੋ ਜਾਣ ਹਾਂਜੀ ਯਾਰ ਦਾ ਸਰੂਪ ਜੀ ਬਹੁਤ ਬਹੁਤ ਧੰਨਵਾਦ ਹਾਂਜੀ ਰਵਿਦਾਸ ਆ ਧਰਮ ਸਾਡੇ ਉਹਦੇ ਉਪਹਾਰ ਗਿਆ ਰਾਮਾਨੰਦ ਜੀ ਬੇਵਕਤੇ ਤੇਰਾ ਜਾਣਾ ਮਾਰ ਗਿਆ ਰਾਮਾਨੰਦ ਜੀ ਬੇਵਕਤੇ ਤੇਰਾ ਜਾਣਾ ਮਾਰ ਗਿਆ ਅੰਤਮ ਦਰਸ਼ਨ ਕਰਕੇ ਤੇਰੇ ਹਰ ਇੱਕ ਦੀ ਅੱਖ ਰੋਈ ਤੇਰੇ ਵਰਗਾ ਸੰਤ ਮਹਾਤਮਾ ਹੋ ਨਾ ਹੋਣਾ ਕੋਈ ਦੇਸ਼ ਵਿਦੇਸ਼ ਚ ਘੁੰਮ ਕੇ ਜਿਹੜਾ ਘਰ ਪ੍ਰਚਾਰ ਗਿਆ ਰਾਮਾਨੰਦ ਜੀ ਬੇਵਕਤੇ ਤੇਰਾ ਜਾਣਾ ਮਾਰ ਗਿਆ ਮੇਰੀ ਪਛਾਣ ਸਮਾਜ ਚ ਸਾਨੂੰ ਬਸ ਇੱਕ ਤੇਰੇ ਕਰਕੇ ਫੇਰ ਮੁੜ ਕੇ ਘਰਾਂ ਨੂੰ ਆ ਕੇ ਜੋ ਸੀ ਭੁੱਲੇ ਪਟਕੇ ਤੂੰ ਇੱਕ ਪੁੱਛ ਕਰੋ ਕੇ ਸਭ ਨੂੰ ਕਰ ਇੱਕ ਸਾਰ ਗਿਆ ਰਾਮਾਨੰਦ ਜੀ ਬੇਵਕਤੇ ਤੇਰਾ ਜਾਣਾ ਮਾਰ ਗਿਆ ਰਵਿਦਾਸ ਕੌਮ ਨੂੰ ਰੜਕਣ ਅੱਜ ਵੀ ਤੇਰੀਆਂ ਕਾਟਾਂ ਦੂਰ ਦੁਰਾਡੇ ਮੰਜ਼ਿਲ ਸਾਡੀ ਦਮਿਆ ਜੇ ਨੇ ਮਾਟਾਂ ਸਭ ਦੇ ਦਿਲਾਂ ਚ ਵਸਦਾ ਏ ਤੂੰ ਪਰ ਉਸ ਪਾਰ ਗਿਆ
रामानंद जी वे वक्ते तेरा जाना मार दिया कहे मनोज टेंडे वाला तन तेरी कुर्बानी जिसके सदके मिली है सानू पावन अमृत बाणी श्री मारियो कौम साडी दी बदलन हार गया श्री मारियो कौम साडी दी बदलन हार गया रामानंद जी वे वक्ते तेरा जाना मार गया रामानंद जी वे वक्ते तेरा जाना मार गया जिन्होंने हम टियां इस बाज ना कोई हस्ती है हो कदम कदम ते रोशन करती राहानू इस दीप नू दिलों बुझाइए ना ओ खून साडियां रगां च गुरु रविदास दा ए हां टकरे पावे मौत भी पैठ वखाइए ना हां टकरे पावे मौत भी पैठ वखाइए ना बहुत मैं तकरीरां सुनिया ने सच्ची गल है मैं मैनू ज्यादा इलम नहीं सी पता नहीं सी अज मैं सुनया है शहीद संत रामानंद जी के बारे सुन के मनु अज होर मालूमात हुई ने ते उन्होंने जी तलीम आस्बत न साडे कश्मीर के मीरपुर के नाल मीम मोहन बख्श गुजरे ने बहुत बड़ी किताबों वगैरह उन्होंने लिखी ने एक शेर छोड़ मस्जिद ढकते मंदिर ढकते प्रोग्राम जिन्हें भी अज हाजरी नुमाइंदे आए हैं जो डिस्ट्रीब्यूटर आए हैं रोड साहबान आए मैं मेयर साहब आए हूँ तो मैं चाहना कि आप करिए मैं मेयर साहब Thank you.
ਇਸੇ ਤਰ੍ਹਾਂ ਮੈਂ ਸਾਡੀ ਅਰਦਾਸ ਕੌਮ ਦੀ ਜਗਤ ਪ੍ਰਸਿੱਧ ਗਾਇਕ ਮਿਸ਼ਰੀ ਗਾਇਕ ਮਮਤਾ ਜੀ ਉਹਨਾਂ ਬੇਨਤੀ ਕਰੂੰਗਾ ਜੋ ਵੀ ਸਟੇਜ ਔਨ ਕਿਰਪਾ ਕਰਨ ਮੇਰੇ ਸਾਹਿਬ ਆਓ ਲੋੜ ਸਾਹਿਬ ਜੀ ਆਓ अपने सोनू आई जरा कह ਇਸੇ ਵੀ ਮੇਰੇ ਵੀਰ ਭੈਣ ਭਰਾ ਨੇ ਜੇ ਕੋਈ ਫੋਟੋ ਕਰਾਉਣੀ ਲੋੜ ਸਾਹਿਬ ਨਾਲ ਜਾਂਦੇ ਇਹ ਕਰਾ ਲਓ ਆਪਾਂ ਆਪਣੇ ਕਰਾ ਲਓ ਆਪੇ ਕਰ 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 ਲਿਆ ਕੇ ਕਰ ਲਓ ਆਪਾਂ ਕੋਲ 10 ਮਿੰਟ ਦਾ ਸੈਸ਼ਨ ਹੈ ਇਸ ਤਰ੍ਹਾਂ ਫੋਟੋਗ੍ਰਾਫੀ ਦਾ ਬਾਰ ਬਾਰ ਹੀ ਹੋਣਾ ਪਲੀਜ਼ ਬਾਰ ਬਾਰ ਹੀ ਬਾਰ ਬਾਰ ਹੀ ਇਤਨ ਬਾਰ ਬਾਰ ਹੀ ਬਾਰ ਬਾਰ ਹੀ ਬਾਰ ਬਾਰ ਹੀ ਆਓ ਪਲੀਜ਼ ਇੱਕ ਟਾਈਮ ਤੇ ਰਸ਼ ਪੈ ਜਾਣਾ ਬਾਰ ਬਾਰ ਹੀ ਆਓ ਖਾਮੋਸ਼ੀ ਨਾਲ ਜਾਣਾ ਕਿਉਂਕਿ ਅੱਗੇ ਪਿੱਛੇ ਮੀਟਿੰਗਾਂ ਚੱਲ ਰਹੀਆਂ ਹੋਈਆਂ ਰੂਮਾਂ ਦੇ ਵਿੱਚ ਬਾਹਰ ਜਾਣਾ ਤਾਂ ਖਾਮੋਸ਼ੀ ਨਾਲ ਜਾਣਾ थोड़ा सा ये फेसबुक लाइव है मेरा नंबर ये दे देना फेसबुक
सो वी आर इन रूम नंबर 4A हाउस ऑफ लॉर्ड ब्रिटिश पार्लियामेंट. राइट नाउ द इवेंट हैज बीन फिनिश्ड एंड इट वॉज अ वेरी सक्सेसफुल इवेंट एंड थैंक्स एवरी वन फॉर वॉचिंग दिस इवेंट विथ अस एंड होप इफ यू लाइक इट जस्ट कमेंट ऑन द messages and how did you like this program. We were very lucky to make it live because it is actually not allowed inside, but we thank Lord Hussain who had given us this opportunity to record it and so thank you ma'am. So even the mayor of Ealing Mohinder Mida, first mayor in the history of London, who had been appointed as a lady mayor from the SCST community. So I will take her bite also just for a few minutes and I'll see if anybody else can speak about it. So ma'am, excuse me ma'am, can you just give a bite? Please, you are on. Please give me a line. How did you like this program? And tell me about yourself. Yeah, is your mom? Yeah, mom, father. Good experience. Yeah, it was nice to learn and know. It's nice to have a chance to come to the House of Lords. Yeah. This is also a very good opportunity for us also to come here. Yeah. So, would you like to speak? No, everything's fine. Okay. Thank you. So, you have come from? Birmingham, local. Okay. Sure. Ma'am, just the program is live. Whole program was live. Okay. Can you just? कुछ भी आप बात कर सकते हो, थोड़ा हिंदी में अगर होगा तो ज़्यादा बेटर है क्योंकि वर्ल्ड इज वॉचिंग एंड वी आर टॉकिंग टू द फर्स्ट एवर मेयर लेडी मेयर मिस मोहिंदर मिदा फ्रॉम लंडन बोरो ऑफ ईलिंग एंड मिस्टर हरबर्सल मिदा हस्बैंड एंड वी वुड लाइक हिज हाईनेस to kindly speak a few words about today. How was the program and what you would like? We have very nice program today. We are tribute to Ramanandji. So we met so many people, Lord as well. So in future we can arrange another part, something like that program. So we'll get together. Really it's very good program. I'm very thankful to Glade. He done everything with the help of other organizations. Thank you. This program is going live all over India and all over the Europe also, because everyone is sharing. Yes. So would you like to give some message to Indian people? I want to say everyone, please obey the teaching of Ramanandji. His teaching was get together, do something for your community. Thank you. And what do you say about Dr. Baba Sahib? Sir, the program, I would like to, if you can say a few words about today's program. And, we are just talking to Lord Hussain, who is the chief guest of our... It was my pleasure. Sir, it is connected. Now, sir, yeah. Please, go ahead. It was my pleasure to host commemoration for Shaheed Sanat Ramanandji, and it was a good, very nice atmosphere, really.
liked it. I think we're all together. We are all children of Adam and Eve, and there's nothing, you know, between us. And I think we should work together with all the communities to. I'll come and meet you here. Definitely. मैंने लिया मैंने मैं कॉल कर लूंगा और आपको मैसेज भी कर दूंगा आपका नाम क्या है चलो बाय थैंक यू मेरा बाय थैंक यू एवरीबॉडी एंड विल मीट अगेन नेक्स्ट टाइम थैंक यू फॉर वॉचिंग एंड वी आर वेरी थैंकफुल फॉर रमेश क्लेयर जी द ओनर ऑफ आजाद टीवी सीईओ and chairman of the Azad TV and bye bye everybody and thanks for watching bye bye it was a very nice pleasure watching inside